ਢੂੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ ਸੱਜਣ ਮੈਂਡੇ ਨਾਲ ਹਾਂ ਟੁੰਡੇਂਦੀ ਸੱਜਣਾ ਨਾਨਕ ਅਲਖ ਨਾ ਲਖੀਐ ਨਾਨਕ ਅਲਖ ਨਾ ਲਖੀਐ ਗੁਰਮੁਖ ਦੇ ਠਿਕਾਲ ਗੁਰਮੁਖ ਦੇ ਦਿਖਾਲ ਹਾਂ ਟੁੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ ਹਾਂ ਟੁੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ ਬਨ ਬਨ ਫਿਰਤੀ ਖੋਜਤੀ ਹਾਰੀ ਬਹੁ ਅਵਗਾਹਿ ਨਾਨਕ ਭੇਟੇ ਸਾਧ ਜਪ ਹਰ ਪਾਇਆ ਮਨ ਮਾਹੇ ਨਾਨਕ ਭੇਟੇ ਸਾਧ ਜਪ ਹਰ ਪਾਇਆ ਮਨ ਮਾਹੇ ਹਰ ਪਾਇਆ ਮਨ ਮਾਹੇ ਹਾਂ ਟੁੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ ਹਾਂ ਟੁੰਡੇਂਦੀ ਸੱਜਣਾ ਸੱਜਣ ਮੈਂਡੇ ਨਾਲ ਨਾਨਕ ਆ
तलखना लखिए नानक अर्थना लखिए गुरमुख दे दिखान गुरमुख दे दिखान ढूंढे दी सजना ढूंढे दी सजना सजन में सजन में सजन में आसा महला चौथा गुरमुख ढूंढ ढूंढे दिया हर सज्जन लता राम रतन है मेरा मन तन विदा बटे हर पाया नानक रस बुधा रस बुधा। श्लोक महला पहला घड़ियां सबे गोपियां पहर कन गोपाल गहने पौन पानी बैसंतर चंद सूरज अवतार सगली धरती माल तन वर्तन तरव जंजार नानक मुस्ते ज्ञान विहूणी खाए गया जमकाल महला पहला। वाइन ले नचन गुर पैर हलायन फिरन सिर उडुरावे झटे पाए वेखे लो खसे कर जाए रोटियां कारण पूरे ताला पछड़े धरती नाल गावन गोपियां गावन कान गावन सीता राजे राम निरपो निरंका सच नाम जाका किया सगल जहान सेवक सेवै करम चढ़ाओ पिनी रहन जिना मन चाओ सिखी सिखिया गुरु विचार नदरी करम लंगाए पाओ। चरखा चक्की चक थल वरोले बहुत अनंत लाटू मधानी अनगा पंखी पौंदिया लैना साग सुए चढ़ पाइए जंत नान पौंद्या नंत बंदर मन पुआए सुए पइए कीर्तन चै सब कोय नच नच हसे चले सिरोए उडना जाही सिदना होए नचन कुदन मन का चाओ नानक जिन मन पाओ ते ना मन पाओ बौड़ी ना उतार है आए लई है नरक न जाइए देखा जै आप गवाइए जन चंगा कर पुनो नीच सदाइए जिंदर मन पर है जरवेश करे दीनाइए रहे ना परिये पाइए परिये पाइए परिये पा नहीं लेके नरक न जाई जियो पिंड सब तिसदा देखा जे आप गवाई जे लोड़े चंगा अपना कर पुनो नी सदाई है जे जरवाना पर हरे जरवेस करें दी आई है ओ रहे न प्रिय पाई है को रहे न प्रिय पाई है पंथ दसा नित खड़ी मुंद जो बन बाली राम नाम चेताए गुर हर मार्ग चल मेरे मन तन नाम आधार है
जाली जन नानक सतगुर मेल हर हर मिलया बनवाली बनवाली। श्लोक महला पहला मुसलमाना स्थित स्त्रिया पढ़ पढ़ करें विचार बंदिश जय पैच बंदी वेखण को दीदार हिंदू स्थला स्थला हंदर सुंदू पपार तीर्थ नावर चा पूजा गर्भास्त बहकार जोगी स्तुंत्याओ जे तिलक नाम करतार सुख अमृत नाम निरंजन काय काकार सत्या मन संतो पूजे देने के विचार दे दे मंगै सहसा गुणा सो करे संसार चोरा जारा तै कुड़ियारा खराबा बेकार इखुंदा खच लै थाओ तिना पिकाई कार जल थल जिया पुरिया लोभा कारा कार हो जा के सो तुहें जाने तिना पी तेरी सार नान भगता पूसला सचना मदार सदानंद रह दिन राती महला पहला। मिट्टी मुसलमान की पेड़ पी कुमार पांडे टांकिया जल्दी करी पुकार जल जरो बपड़ी चढ़ चढ़ पवे अंगियार नानक जिन करते कारण किया सो जाने करतार पौड़ी बिन सतगुर किने न पार बिन सतगुर न पाया सतगुर विच आप रखियो कर प्रगट आख सुनाया सतगुर मिले सदा जिन विचो मोह चुकाया उत्तम विचार है जिन सच्चे सो चित लाया जग जीवन दाता पाया दाता पाया बिन सतगुर करे ना पायो बिन सतगुर करे ना पाया सतगुर विच आप रखियो न कर प्रगटाक सुनाया सतगुर मिले सदा मुक्त है जिन विचो मोह चुकाया तुम ही विचार है जिन सच्चे सिओ चित लाया जग जीवन दाता पाया जग जीवन दाता पाया। गुरमुख प्यारे आए मन मैं चीरी विचुने राम मेरा मन तन बहुत बैराग हार नैन रस मैं हर प्रभ प्यारा दस गुर बिन हर मन मन हर कम में हर कम। श्लोक महला पहला हुच आया हुच गया हुच जम्या हुच मुवा हाउ दिता हुच लिया हुच खट्या हुच गया हाउ सचार कुड़ियार हुच पापन विचार हुच नसर गवतार हाउ सचा हूँ विचरोवै हुच परियों में तोवे हो विच जाति जिनसी होवे हाउ विच मुरखो विस्त्याना मोख मुगत की स्तार न जाना हाउ विच मैं हूँ इच्छाया हूँ मैं कर कर जन तो पाया हाउ मैं बुझे तादर सूझे ज्ञान भी हूँ ना कत कत लूझे नान कुक में लिखिए ले जे हवे कहते हवे महला दूजा होमे अजात है होमे कर्म कमाए होमे ही बंदना फिर जो नहीं पाए होमे किथों उपजे किसंजे में जाए होमे ही हुक्म है पिए किर्त फिरा होमे दीर्घ रोग है दारू पी समाए कृपा करी जे अपनी ता गुरु का शब्द कमाए नानक कहे सुनो जनो इत संजम दुख जाए पौड़ी से पिति संतोखे जिन सच्चो सच ते आया उन्हीं मंदे पहना रखियो कर सो कृत कर्म कमाया उन्हीं दुनिया तोड़े बंदना
ਮਨ ਪਾਣੀ ਥੋੜਾ ਖਾਇਆ ਤੇ ਵਸਿਸ਼ਿਆ ਗਲਾ ਨਿਤ ਦੇਵੈ ਚੜੈ ਸਵਾਇਆ ਵਡਿਆਈ ਵੱਡਾ ਪਾਇਆ ਵੱਡਾ ਪਾਇਆ ਵੱਡਾ ਸੰਤੋਖੀ ਜਿਨ ਸੱਚੋ ਸਸਤੇ ਹਾਇਆ ਉਹਨੇ ਬੰਦੇ ਪੈਰ ਨਾ ਰੱਖੇ ਉਹਨਾਂ ਸੁਖਰ ਧਰਮ ਕਮਾਇਆ ਉਹਨੇ ਦੁਨੀਆਂ ਤੋੜੇ ਬੰਦਨਾ ਨੂੰ ਪਾਣੀ ਥੋੜਾ ਖਾਇਆ ਤੂੰ ਬਖਸ਼ੀ ਸੀ ਅਗਲਾ ਨਿਤ ਦੇ ਵੇਚੜੇ ਸਵਾਇਆ ਵਡਿਆਈ ਵੱਡਾ ਪਾਇਆ ਵਡਿਆਈ ਵੱਡਾ ਪਾਇਆ ਗੁਰ ਅੰਮ੍ਰਿਤ ਪਿੰਨੀ ਦੇ ਹੁਰੀ ਅੰਮ੍ਰਿਤ ਪੁਰ ਕੇ ਰਾਮ ਰਾਜ ਜਿੰਨਾ ਗੁਰਬਾਣੀ ਮਨ ਪਾਇਆ ਅੰਮ੍ਰਿਤ ਛਕ ਛਕੇ ਗੁਰ ਤੁਠੈ ਹਰ ਪਾਇਆ ਚੂਕੇ ਤਕ ਤਕੇ ਹਰ ਜਨ ਹਰ ਹਰ ਹੋਇਆ ਮਹਿਲਾ ਪਹਿਲਾ ਪੁਰਖਾਂ ਬਿਰਖਾਂ ਤੀਰਥਾਂ ਤਟਾਂ ਮੇਘਾਂ ਖੇਤਾਂ ਦੀਪਾਂ ਲੋਆ ਮੰਡਲਾ ਖੰਡਾ ਔਰ ਪੰਡਾ ਅੰਡ ਜਰਤ ਪੂਜਾ ਕਾਣ ਸਤੇ ਤਜਾ ਸੋਮਿਤ ਜਾਣ ਨਾਨਕਾ ਸਰਾ ਮੇਰਾ ਜਨਤਾ ਦਾਨ ਜੁੰਤ ਪਾਏ ਕੈ ਸੰਭਾਲੇ ਸਭਨਾ ਜਿਨ ਕਰ ਤੈ ਕਰਨਾ ਕੀਆ ਚਿੰਤਾ ਪਹਿ ਕਰਨੀ ਤਾਂ ਸੋ ਕਰਤਾ ਚਿੰਤਾ ਕਰੇ ਜਿਨ ਪਾਇਆ ਜਗ ਤਿਸ ਜੁਆਰੀ ਸਵਸਤ ਤਿਸ ਤਿਸ ਨਿਬਾਣ ਭਗ ਨਾਮ ਸੱਚੇ ਨਾਮ ਬਿਨ ਕਿਆ ਟਿਕਾ ਕਿਆ ਤਗ ਮਹਿਲਾ ਪਹਿਲਾ ਲਖ ਨਿੱਕੀਆਂ ਚੰਗਿਆਈਆਂ ਲਖ ਪੁੰਨਾ ਪ੍ਰਵਾਨ ਲਖ ਤੋਂ ਉੱਪਰ ਤੀਰਥਾਂ ਸਹਿਜੋਗ ਵਿਮਾਨ ਲਖ ਸੁਰਤਨ ਸੰਗਰਾਮ ਰਣ ਮੈਂ ਛੁੱਟੇ ਪ੍ਰਾਣ ਲਖ ਸੁਰਤੀ ਲਖ ਗਿਆਨ ਧਿਆਨ ਪੜੀਏ ਪਾਠ ਪੁਰਾਣ ਜਿਨ ਕਰਤੈ ਕਰਣਾ ਕੀਆ ਲਿਖਿਆ ਵਣ ਜਾਂ ਨਾਨਕ ਮਤੀ ਮਿੱਥਿਆ ਕਰਮ ਸੱਚਾ ਨਿਸ਼ਾਨ ਪੌੜੀ ਸੱਚਾ ਸਹਿਬ ਜੀ ਜਿਨ ਸੱਚੋ ਸੱਚ ਵਰਤਾਇਆ ਜਿਤ ਦਿਤ ਮਿਲ ਸੱਚ ਤਾਂ ਤਿੰਨੀ ਸੱਚ ਤਮਾਂ ਸਤਿਗੁਰ ਮਿਲੇ ਸੱਚ ਪਾਇਆ ਜਿਨ ਕਹਿਦੈ ਸੱਚ ਵਸਾਇਆ ਮੁਰ ਸਤਿਜਾਨੀ ਮਨਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਕਾਹੇ ਆਇਆ ਕਾਹੇ ਆਇਆ ਔੜੀ ਸੱਚਾ ਸਾਹਿਬ ਏਕ ਤੂੰ ਜਿਨ ਸੱਚੋ ਸੱਚ ਵਰਤਾਇਆ ਜਿਸ ਤੂੰ ਦੇ ਤਿਸ ਮਿਲੇ ਸੱਚ ਦਾ ਤਿਨੀ ਸੱਚ ਕਮਾਇਆ ਸਤਿਗੁਰ ਮਿਲੇ ਸੱਚ ਪਾਇਆ ਜਿਨ ਕੇ ਹਿਰਦੇ ਸੱਚ ਵਸਾਇਆ ਮੂਰਖ ਸੱਚ ਨਾ ਜਾਣੀ ਮਨਮੁਖੀ ਜਨਮ ਗਵਾਇਆ ਵਿੱਚ ਦੁਨੀਆ ਕਾਹੇ ਆਇਆ ਵਿੱਚ ਦੁਨੀਆ ਕਾਹੇ ਆਇਆ ਜਗ ਮੈਂ ਪਰਵਰਿਓ ਜਗ ਮੈਂ ਪਰਵਰਿਓ ਆਪ ਨਾਰਾਇਣ ਕਲਾ ਤਾ ਆਪ ਨਾਰਾਇਣ ਕਲਾ ਤਾ ਜਗ ਮੈਂ ਪਰਵਰਿਓ ਜਗ ਮੈਂ ਪਰਵਰਿਓ ਜਗ
जग में परवरे ओ, जग में परवरे ओ। जग में परवरे ओ, जग में परवरे ओ। आप नारायण कलाता, आप नारायण कलाता, आप नारायण कलाता, आप नारायण कलाता। जग में परवरे ओ, जग में परवरे, जग में परवरे ओ, जग में परवरे ओ। निरंकार अकार ज्योत, जग मंडल करे ओ। निरंकार अकार ज्योत, जग मंडल करे ओ। आप नारायण कलाता, आप नारायण कलाता। जग में परवरे ओ, जग में परवरे, जग में परवरे ओ। जह कह तह भरपूर, शब्द दीपक दीपायो। जह कह तह भरपूर, शब्द दीपक दीपायो। आप नारायण कलाता, आप नारायण कलाता, आप नारायण कलाता, आप नारायण कलाता। परवरे ओ, जग में परवरे ओ, जग में परवरे ओ, जग में परवरे ओ। जह
सिखै संग्रह देओ। तत हार चरण मिलायो, जह सिखै संग्रह देओ। तत हार चरण मिलायो, तत हार चरण मिलायो। आप नारायण कलाता, आप नारायण कलाता, आप नारायण कलाता। जग में परवरे ओ, जग में परवरे ओ, जग में परवरे ओ, जग में परवरे ओ। नानक कुल निम्मल अवतरियो, अंगद लहने संग हो। नानक कुल निम्मल अवतरियो, अंगद लहने संग हो, अंगद लहने संग हो। आप नारायण कलाता, आप नारायण कलाता, आप नारायण कलाता, आप नारायण कलाता। जग में परवरे ओ, जग में परवरे, जग में परवरे ओ। गुर अमरदास तारण तरण, जन्म जन्म पासरण तो, बल बल जाइए। आप मुकत मोहे तारे, नारायण नरपत
रामायण कला धार जग में परवर हो। गुर अमरदास तारण तरण जन्म जन्म पाषण तो जन्म जन्म पाषण तो आप नारायण कलाता आप नारायण कलाता आप नारायण कलाता जग में परवर हो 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 भले अमरदास गुण तेरे तेरी उपमा तो है तेरी उपमा जग में परवर हो जग में परवर हो आप नारायण कलाता आप नारायण कलाता जग में परवर हो जग में परवर जग में परवर हो जग में परवर हो जग में परवर हो जग में परवर हो हर जुग जुग पवित उठाया तज रख लाया राम रज हरणा कस दुष्ट हर मारिया प्रहलाद तराया अंकारी अनिंद का पिट दे नाम दे मोक लाया जन नानक ऐसा ਸਲੋਕ ਮਹਿਲਾ ਪਹਿਲਾ ਆਪੇ ਪਾਂਡੇ ਸਾਜਨ ਆਪੇ ਪੂਰਨ ਦੇ ਇੱਕ ਨ ਦੁਸਤ ਮਾਈਐ ਚੁਲੇ ਰਹਿਣ ਚੜੇ ਇੱਕ ਨਿਹਾਲੀ ਪੈਸਵਨ ਕੁਪਰ ਰਹਿਣ ਖੜੇ ਤਿਨਾ ਸਵਰ ਨਾਨਕਾ ਜਿਨ ਕੋ ਨਦਰ ਕਰੇ ਮਹਿਲਾ ਦੂਜਾ ਆਪੇ ਸਾਜੇ ਕਰੇ ਆਪ ਜਾਇ ਪਿ ਰਖਿਆ ਤਿਸਵੀ ਜੰਤ ਉਪਾਇ ਕੈ ਦੇਖੇ ਥਾ ਪਿਥਾ ਕਿਸ ਨੂੰ ਕਹੀਏ ਨਾਨਕਾ ਕਿਸ ਨੂੰ ਕਹੀਏ ਨਾਨਕਾ ਨਾਨਕਾ ਕਿਸ ਨੂੰ ਕਹੀਏ ਨਾਨਕਾ ਸਭ ਕਿਛ ਆਪੇ ਆਪ ਸਭ ਕਿਛ ਆਪੇ ਸਭ ਕਿਛ ਆਪੇ ਆਪ ਸਭ ਕਿਛ ਆਪੇ ਕਿਸ ਨੂੰ ਕਹੀਏ ਨਾਨਕਾ ਕਿਸ ਨੂੰ ਕਹੀਏ ਨਾਨਕਾ
ही है नानका सब किछ आपे आपौड़ी वड़ी कवड़िया किछ कहना कहने न जाए सुखता कदर करी दे दिया रिजक समाए साई घर कमाड़ी तुर चोटी दिल ने पाए नानक की बहरी और दूती ना ही जाए सो करे वाहेगुरु जी का खालसा वाहेगुरु जी की फतेह फतेह वाहेगुरु जी का खालसा वाहेगुरु जी की फतेह वाहेगुरु जी की फतेह पौड़ी बेटे क्या उड़ाइया कुछ कहना कह न जाए सो करता कादर करीम दे जियां रिख संभाए साई कर कमाव नी तुर छोटी तेने पाए नानके की बाहरी और दूजी नाई जाए सो करे जित सिर जाए सो करे जित सिर जाए आप नारायण कलाता जग में परवरियो निरंकार आकार जो जग मंडल करियो ਇਹ ਸਿਫਤ ਕੀਤੀ ਹੈ ਭੱਟ ਕੀਰਤ ਜੀ ਨੇ ਕਿਹਨਾਂ ਦੀ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਦੋਹੇ ਬਣਾ ਅੱਜ ਗੁਰੂ ਅਮਰਦਾਸ ਮਹਾਰਾਜ ਜੀ ਦਾ ਪ੍ਰਕਾਸ਼ ਦਿਹਾੜਾ ਹੈ ਸੋ ਆਪ ਸਮੂਹ ਸੰਗਤਾਂ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਹੋਣ ਸੱਚੇ ਪਾਤਸ਼ਾਹ ਰਹਿਮਤ ਬਖਸ਼ਿਸ਼ ਕਰਨ ਗੁਰੂ ਅਮਰਦਾਸ ਮਹਾਰਾਜ ਜੀ ਦੇ ਜਿੰਨਾ ਪ੍ਰਕਾਸ਼ ਗੁਰਬਾਣੀ ਰਾਹੀਂ ਸਾਡੇ ਹਿਰਦਿਆਂ ਵਿੱਚ ਬਖਸ਼ਿਆ ਹੈ ਰਹਿਮਤ ਕਰਨ ਉਹ ਪ੍ਰਕਾਸ਼ ਦੇ ਅਸੀਂ ਧਾਰਨੀ ਹੋਈਏ ਅਗਿਆਨਤਾ ਦਾ ਹਨੇਰਾ ਜਿਹੜਾ ਆ ਉਹ ਆਪਣੇ ਮਨ ਦੇ ਅੰਦਰੋਂ ਦੂਰ ਕਰੀਏ ਅਜੇ ਵੀ ਆਪਾਂ ਬੜੇ ਵਹਿਮਾਂ ਵਿੱਚ ਤੁਰੇ ਫਿਰਦੇ ਹਾਂ ਜੇ ਗੁਰੂ ਸਾਹਿਬ ਜੀ ਦੀ ਬਾਣੀ ਪੜ੍ਹ ਕੇ ਸੁਣ ਕੇ ਵੀ ਮਨਾਂ ਤੋਂ ਵਹਿਮ ਕਰਦਾ ਫਿਰ ਤੇਰੇ ਪ੍ਰਕਾਸ਼ ਦਾ ਕੋਈ ਫਾਇਦਾ ਨਹੀਂ ਇਸ ਕਰਕੇ ਗੁਰੂ ਦੀ ਬਾਣੀ ਦੇ ਵਿੱਚੋਂ ਗਿਆਨ ਲੈ ਕੇ ਆਪਣੇ ਅੰਦਰ ਦਾ ਅਗਿਆਨਤਾ ਦਾ ਹਨੇਰਾ ਦੂਰ ਕਰੀਏ ਸੋ ਆਓ ਗਿਆਨੀ ਜੀ ਹੋਰਾਂ ਪਾਸੋਂ ਗੁਰੂ ਸਾਹਿਬ ਜੀ ਦੀ ਮਹਿਮਾ ਉਪਮਾ ਸਰਵਣ ਕਰੀਏ ਜੀ ਗੁਰਫਤਿਹ ਦੀ ਸਾਂਝ ਪਾਓ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਸ ਕਿਰਨ ਉਦਰ ਸਾਗਰ ਕੋ ਗੰਗ ਤਰੰਗ ਅੰਤ ਕੋ ਪਾਵੈ ਰੁਦਰ ਧਿਆਨ ਗਿਆਨ ਸਤਿਗੁਰ ਕੇ ਰੁਦਰ ਧਿਆਨ ਗਿਆਨ ਸਤਿਗੁਰ ਕੋ ਕਵ ਜਨ ਭੱਲੇ ਉਨੇ ਜੋ ਗਾਵੈ ਭੱਲੇ ਅਮਰਦਾਸ ਗੁਣ ਤੇਰੇ ਤੇਰੀ ਉਪਮਾ ਤੋਹੇ ਬਣਾ
भले अमरदास गुण तेरे तेरी उपमा तोहे बन आवे वाहिगुरु जी का खालसा वाहिगुरु जी की फतेह जुगो जुग अटल धन धन श्री गुरु ग्रंथ साहिब जी महाराज जी की पावन हजूरी विच विराजमान गुरमुख प्यारे सत्संगी जनों अमृत वेले दे दीवाना की हाजरी भरते हुए आप जी ने धन गुरु नानक पातशाह जी महाराज जी की लाही बाणी आसा की वार के कीर्तन सरवण किए हैं। परंत अज तीसरे पातशाह श्री गुरु अमरदास जी महाराज जी का प्रकाश दिहाड़ा है, प्रकाश पुरब है। सो समूह साध संगत न तीसरे पातशाह श्री गुरु अमरदास जी महाराज जी दे प्रकाश पुरब दियां समूह साध संगत नूं समूह सिख पंथ नूं लख लख वधाइयां जी। सो आओ धन गुरु अमरदास जी महाराज उन्हां दे जीवन दे विचों जीवन दी विचार करते हुए सागर वर्गे जीवन विचों कुछ उन्हां दे गुणों दे मोती चुनण दा उपराला करिए। सतगुरु पातशाह जी दे जीवन वृतांत नूं जीवन दी विचार आरंभ करन तो पहला सतगुरु जी दे चरणां विच सुरत जोड़दे हुए प्यार नाल आखो जी सतनाम श्री वाहे गुरु साहिब जी। धन गुरु अमरदास जी महाराज जी का प्रकाश पिंड पासर के 5 मई सन 1479 नूं उन्हां दा प्रकाश होया। गुरु नानक पातशाह जी का प्रकाश 1469 का है। गुरु अमरदास जी महाराज गुरु नानक देव जी तो 10 साल छोटे हैं अते गुरु अंगद देव जी तो 25 साल वड्डे हैं। गुरु अंगद देव जी का प्रकाश 1504 का है। पिता तेज भान जी अते माता लखो जी जिन्हां नूं माता लक्ष्मी जी भी आख्या जाता है उन्हां दे ग्रह विखे पासर के पिंड विखे गुरु अमरदास जी का प्रकाश होया है। पिता तेज भान जी जो हैं उन्होंने 4 सपुत्र हैं। बाबा अमरदास जी सब तो वड्डे हैं। उपरंत बाबा अमरदास जी के छोटे भरा बाबा ईशरदास जी हैं। उस तो बाद खेम राय जी हैं। माणक चंद जी सब तो छोटे हैं जिन्हां दे पुत्र जसू दे नाल गुरु अंगद पातशाह जी दी सपुत्री बीबी अमरो जी दा विआह होया सी। बाबा अमरदास जी दा विआह पिंड सन खतरा जो पाकिस्तान दे बार्डर ते पैंदा है माता मनसा देवी जी दे नाल होया। आप जी दे ग्रह विखे 2 सपुत्रां दा जन्म होया बाबा मोहन जी अते बाबा मोहरी जी ਅਤੇ 2 ਪੁੱਤਰੀਆਂ ਨੇ ਗੁਰੂ ਅਮਰਦਾਸ ਜੀ ਦੀਆਂ ਬੀਬੀ ਤਾਨੀ ਜੀ ਅਤੇ ਬੀਬੀ ਭਾਨੀ ਜੀ ਜਿਨ੍ਹਾਂ ਦਾ ਵਿਆਹ ਧੰਨ ਗੁਰੂ ਰਾਮਦਾਸ ਜੀ ਦੇ ਨਾਲ ਹੋਇਆ। ਬਾਬਾ ਅਮਰਦਾਸ ਜੀ ਸ਼ੁਰੂ ਤੋਂ ਹੀ ਜਿਹੜਾ ਸੁਭਾਅ ਹੈ ਉਹ ਸਤੋ ਗੁਣੀ ਹੈ। ਸਾਧੂ ਸੰਤਾਂ ਦੀ ਸੇਵਾ ਕਰਨੀ ਦਾਨ ਪੁੰਨ ਕਰਨਾ ਇਹ ਕਿਹਾ ਜਾਂਦਾ ਹੈ। ਤਕਰੀਬਨ 20-22 ਵਾਰ ਉਹ ਹਰਿਦੁਆਰ ਦੀ ਉਹਨਾਂ ਨੇ ਯਾਤਰਾ ਕੀਤੀ ਹੈ। ਗੰਗਾ ਇਸ਼ਨਾਨ ਕਰਨ ਜਾਇਆ ਕਰਦੇ ਸਨ। ਮਨ ਵਿੱਚ ਸੱਚ ਦੀ ਭਾਲ ਸੀ ਕਿ ਸੱਚ ਦੀ ਪ੍ਰਾਪਤੀ ਕਿੱਦਾਂ ਹੋਵੇ ਪਰ ਕੋਈ ਰਸਤਾ ਨਹੀਂ ਸੀ ਮਿਲ ਰਿਹਾ। ਆਪਣੇ ਵੱਲੋਂ ਸੇਵਾ ਕਰਦੇ ਸਨ। ਇੱਕ ਦਿਨ ਹਰਿਦੁਆਰ ਤੋਂ ਵਾਪਸ ਆ ਰਹੇ ਸਨ ਅਤੇ ਰਸਤੇ ਦੇ ਵਿੱਚ ਇੱਕ ਬ੍ਰਹਮਚਾਰੀ ਮਿਲ ਗਿਆ।
ਕਿਉਂਕਿ ਜਿਹੜਾ ਗੁਰੂ ਅਮਰਦਾਸ ਜੀ ਦਾ ਜੀਵਨ ਹੈ ਇਸਨੂੰ ਅਸੀਂ ਤਿੰਨ ਹਿੱਸਿਆਂ 'ਚ ਵੰਡ ਸਕਦੇ ਹਾਂ। ਇੱਕ ਉਹ ਜੀਵਨ ਜਿਹੜਾ ਗੁਰੂ ਮਿਲਣ ਵਾਲੇ ਗੁਰੂ ਨਹੀਂ ਮਿਲਿਆ ਉਹ ਪਹਿਲਾ ਜੀਵਨ ਹੈ, ਫਿਰ ਉਹ ਜੀਵਨ ਜਿਹੜਾ ਗੁਰੂ ਮਿਲ ਗਿਆ ਹੈ ਘਾਲਣਾ ਘਾਲੀ ਸੇਵਾ ਕੀਤੀ, ਫਿਰ ਉਸ ਤੋਂ ਬਾਅਦ ਜਦੋਂ ਗੁਰਗੱਦੀ ਪ੍ਰਾਪਤ ਹੋਈ ਜੋ ਪਰਉਪਕਾਰ ਕੀਤੇ ਨੇ ਸਮਾਜ ਦਾ ਸੁਧਾਰ ਕੀਤਾ ਹੈ। ਸੋ ਇਹ ਜੀਵਨ ਉਹ ਹੈ ਜਦੋਂ ਬ੍ਰਹਮਚਾਰੀ ਮਿਲਿਆ ਗੁਰੂ ਅਮਰਦਾਸ ਬਾਬਾ ਅਮਰਦਾਸ ਜੀ ਨੂੰ, ਅਤੇ ਬਾਬਾ ਅਮਰਦਾਸ ਜੀ ਉਸ ਬ੍ਰਹਮਚਾਰੀ ਨੂੰ ਆਪਣੇ ਘਰ ਲੈ ਗਏ ਅਤੇ ਉਹਦੀ ਬੜੀ ਸੇਵਾ ਕੀਤੀ। ਅਤੇ ਇੱਕ ਦਿਨ ਬ੍ਰਹਮਚਾਰੀ ਬਾਬਾ ਅਮਰਦਾਸ ਜੀ ਨੂੰ ਪੁੱਛਦਾ ਹੈ ਕਿ ਤੁਹਾਡਾ ਗੁਰੂ ਕੌਣ ਹੈ? ਬਾਬਾ ਅਮਰਦਾਸ ਜੀ ਕਹਿੰਦੇ ਨੇ ਅਬ ਲੱਗ ਹੋਂ ਗੁਰ ਖੋਜਤ ਰਹੋ, ਹਲੇ ਮੈਂ ਗੁਰੂ ਲੱਭਦਾ ਪਿਆ, ਮੇਰਾ ਕੋਈ ਗੁਰੂ ਨਹੀਂ ਹੈ। ਅਤੇ ਉਹ ਬ੍ਰਹਮਚਾਰੀ ਬੜਾ ਗੁੱਸੇ ਦੇ ਵਿੱਚ ਆਇਆ ਕਿ ਮੈਂ ਤਾਂ ਇੱਕ ਨਗੁਰੇ ਦਾ ਸੰਗ ਕਰ ਲਿਆ, ਇੱਕ ਨਿਗੁਰੇ ਦੇ ਹੱਥੋਂ ਪ੍ਰਸ਼ਾਦਾ ਛਕਦਾ ਰਿਹਾ ਹਾਂ, ਕਹਿੰਦਾ ਮੇਰਾ ਤਾਂ ਜੀਵਨ ਵਿਅਰਥ ਚਲਾ ਗਿਆ। ਅਤੇ ਉਹ ਇਹ ਤਾਨਾ ਮਾਣ ਮਾਰ ਕੇ ਘਰੋਂ ਨਿਕਲ ਗਿਆ ਕਿ ਨਿਗੁਰੇ ਕਾ ਸੰਗ ਕੀਆ ਜਨਮ ਗਿਆ ਬਿਰਥਾ, ਕਿਸ ਕਾ ਸੰਗ ਕੀਆ ਰੇ ਮਨ ਮੂਰਖ। ਇਸ ਤਰ੍ਹਾਂ ਇੱਕ ਮੀਣਾ ਮਾਰ ਕੇ ਘਰੋਂ ਚਲਾ ਗਿਆ ਕਿ ਮੈਂ ਨਗੁਰੇ ਦੇ ਹੱਥੋਂ ਖਾਣਾ ਰਿਹਾ, ਮੇਰੇ ਕੀਤੇ ਹੋਏ ਜਿੰਨੇ ਵੀ ਧਰਮ ਕਰਮ ਸਨ ਉਹ ਵਿਅਰਥ ਚਲੇ ਗਏ ਹਨ। ਅਤੇ ਉੱਧਰੋਂ ਸਾਹਿਬ ਮਨ ਚਿੰਤ ਭਈ, ਹੁਣ ਬਾਬਾ ਅਮਰਦਾਸ ਜੀ ਦਾ ਮਨ ਐਸਾ ਹੈ, ਕੋਮਲ ਮਨ ਹੈ, ਜੋ ਬਚਨ ਬ੍ਰਹਮਚਾਰੀ ਨੇ ਕਹੇ ਸੀ ਉਹ ਸਾਰੀ ਰਾਤ ਸੋਚਦੇ ਰਹੇ ਨੇ ਕਿ ਗੁਰੂ ਕਿਹੜਾ ਹੈ, ਕਿਹੜਾ ਗੁਰੂ ਕਰਨਾ ਹੈ। ਅਤੇ ਸਾਰੀ ਰਾਤ ਚਿੰਤਾ ਦੇ ਵਿੱਚ ਨਿਕਲ ਗਈ ਉਹ ਬ੍ਰਹਮਚਾਰੀ ਦੇ ਬਚਨ ਕਿ ਮੈਂ ਨਗੁਰੇ ਦਾ ਸੰਗ ਕਰ ਲਿਆ ਹੈ। ਅਤੇ ਅੰਮ੍ਰਿਤ ਵੇਲਾ ਹੋ ਗਿਆ, ਅੰਮ੍ਰਿਤ ਵੇਲੇ ਨਾਲ ਦਾ ਘਰ ਹੈ ਛੋਟੇ ਭਰਾ ਮਾਣਕ ਚੰਦ ਦਾ, ਉਹਨਾਂ ਦੇ ਪੁੱਤਰ ਜੱਸੂ ਜੀ ਨੂੰ ਗੁਰੂ ਅੰਗਦ ਪਾਤਸ਼ਾਹ ਜੀ ਪੁੱਤਰੀ ਦਾ ਵਿਆਹ ਹੋਇਆ ਹੋਇਆ, ਅਤੇ ਗੁਰੂ ਅੰਗਦ ਪਾਤਸ਼ਾਹ ਜੀ ਦੀ ਪੁੱਤਰੀ ਜਿਹੜੀ ਅੰਮ੍ਰਿਤ ਵੇਲੇ ਉੱਠਦੀ ਹੈ, ਨਾਲੇ ਘਰ ਦੇ ਕੰਮ ਕਾਰ ਕਰਦੇ ਹਨ ਅਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਪੜ੍ਹਦੇ ਨੇ ਰੋਜ਼ਾਨਾ। ਇਤਿਹਾਸਕਾਰ ਲਿਖਦੇ ਨੇ ਕਿ ਉੱਦਣ ਬੀਬੀ ਅਮਰੋ ਜੀ ਗੁਰੂ ਨਾਨਕ ਪਾਤਸ਼ਾਹ ਜੀ ਦਾ ਸ਼ਬਦ ਅੰਮ੍ਰਿਤ ਵੇਲੇ ਉੱਠ ਕੇ ਅਤੇ ਨਾਲੇ ਘਰ ਦੇ ਕੰਮ ਕਰਦੇ ਨੇ ਅਤੇ ਨਾਲੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਬਾਣੀ ਉਹਨਾਂ ਨੂੰ ਬਹੁਤ ਯਾਦ ਸੀ। ਉੱਦਣ ਉਹ ਜੋ ਸ਼ਬਦ ਪੜ੍ਹ ਰਹੇ ਸਨ ਗੁਰੂ ਨਾਨਕ ਪਾਤਸ਼ਾਹ ਜੀ ਦਾ, ਕਿ ਕਾਇਆ ਆਰਨ ਮਨ ਵਿੱਚ ਲੋਹਾ ਪੰਚ ਅਗਨ ਤਿਤ ਲਾਗ ਰਹੀ, ਕੋਇਲੇ ਪਾਪ ਪੜੇ ਤਿਸ ਉੱਪਰ ਮਨ ਜਲਿਆ ਸੰਨੀ ਚਿੰਤ ਭਈ, ਭਇਆ ਮਨੂਰ ਕੰਚਨ ਫਿਰ ਹੋਵੇ ਜੇ ਗੁਰ ਮਿਲੇ ਤਨੇਹਾ, ਏਕ ਨਾਮ ਅੰਮ੍ਰਿਤ ਉਹ ਦੇਵੇ ਤੋ ਨਾਨਕ ਤ੍ਰਿਸ਼ਟ ਸਦੇਹਾ। ਜਦੋਂ ਬਾਬਾ ਅਮਰਦਾਸ ਜੀ ਨੇ ਸ਼ਬਦ ਸੁਣਿਆ ਤੇ ਜਿਉਂ ਜਿਉਂ ਬਾਣੀ ਸੁਣਦੇ ਨੇ ਮਨ ਨੂੰ ਸ਼ਾਂਤੀ ਆ ਰਹੀ, ਮਨ ਟਿਕਦਾ ਜਾ ਰਿਹਾ। ਤੇ ਜਦੋਂ ਸ਼ਬਦ ਸਮਾਪਤ ਹੋਇਆ ਆਪਣੇ ਭਰਾ ਮਾਣਕ ਚੰਦ ਦੇ ਘਰੇ ਜਾ ਕੇ ਪੁੱਛਦੇ ਨੇ ਕਿ ਪੁੱਤਰੀ ਇਹ ਜੋ ਕਲਾਮ ਤੁਸੀਂ ਇਹ ਬਾਣੀ ਪੜ੍ਹ ਰਹੇ ਸੀ ਇਹ ਸ਼ਬਦ ਕਿਸ ਦਾ ਹੈ? ਅਤੇ ਬੀਬੀ ਅਮਰੋ ਜੀ ਕਹਿ ਰਹੇ ਨੇ ਇਹ ਬਾਣੀ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਦੀ ਹੈ, ਜਿਨ੍ਹਾਂ ਦੀ ਗੱਦੀ 'ਤੇ ਪਿਤਾ ਗੁਰਦੇਵ ਗੁਰੂ ਅੰਗਦ ਪਾਤਸ਼ਾਹ ਜੀ ਸੁਸ਼ੋਭਿਤ ਹਨ। ਬਾਬਾ ਅਮਰਦਾਸ ਜੀ ਕਹਿੰਦੇ ਨੇ ਬੇਟਾ ਇਹ ਹਾਲਤ ਤਾਂ ਮੇਰੇ ਮਨ ਦੀ ਹੈ, ਉਸ ਸ਼ਬਦ ਵਿੱਚ ਇਹ ਆਖਿਆ ਗਿਆ ਸੀ ਕਿ ਕਾਇਆ ਆਰਨ ਹੈ, ਕਾਇਆ ਇੱਕ ਭੱਠੀ ਹੈ, ਮਨ ਵਿੱਚ ਲੋਹਾ, ਮਨ ਲੋਹਾ ਬਣ ਚੁੱਕਿਆ ਹੈ, ਪੰਜ ਅਗਨ ਤਿਤ ਲਾਗ ਰਹੀ, ਪੰਜਾਂ ਵਿਕਾਰਾਂ ਦੀ ਅੱਗ ਲੱਗੀ ਹੋਈ, ਕੋਇਲੇ ਪਾਪ ਪੜੇ ਤੇ ਸੁਪਰ ਪਾਪਾਂ ਦੇ ਕੋਲੇ ਉੱਪਰ ਪੈ ਰਹੇ ਨੇ, ਮਨ ਜਲਿਆ ਸੰਨੀ ਚਿੰਤ ਪਈ। ਚਿੰਤਾ ਦੀ ਸੰਨੀ ਜਿਹੜੀ ਹੈ ਮਨ ਨੂੰ ਹਰ ਪਾਸੇ ਤੋਂ ਸਾੜ ਰਹੀ ਹੈ, ਮਨੁੱਖ ਦੀ ਐਸੀ ਹਾਲਤ, ਕਈ ਵਾਰ ਸਾਡੀ ਵੀ ਐਸੀ ਹਾਲਤ ਹੋ ਜਾਂਦੀ ਹੈ ਆਮ ਜਿਹੜਾ ਅਸੀਂ ਆਪਣੇ ਅੰਦਰ ਝਾਤੀ ਮਾਰੀਏ,
गुरु तो पहला मनुख की यही हालत होंगी है। पर फिर उदे विच अखीर दे उते दसिया के भया मनूर कंचन फिर होवे जे गुर मिले तनेहा। जे मन की ऐसी हालत हो चुकी है भया मनूर, मनूर कहिंदे ने जिहड़ा लोहा बिल्कुल सड़ चुका है, जंग लग गया है, किसी काम का नहीं, कंचन फिर होवे वो सोने वर्गा हो जाता है कदों जे गुर मिले तनेहा, जे गुरु मिल जाए। एक नाम अमृत ओ देवे तो नानक त्रिष्ट सदेहा। गुरु एक नाम दिंदा है, नाम अमृत दिंदा है, ते जीवन जेड़ा है वो जेड़ा सड़ चुकया जीवन सी, सड़ चुकया मन सी, वो फिर सोने वर्गा हो जाता है। ते बाबा अमरदास जी कहते भी जिन्हां दी ये बाणी है, ये मेरे मन की हालत यह हो चुकी है, जिन्हां दी ये बाणी है मैनू उन्हां कोल ही लै चलो। बीबी अमरों जी घरों आग्या लैके बाबा अमरदास जी नूं खडूर साहब विखे लै जांदे हन। गुरु अंगद पातशाह जी महाराज चरणा ते बाहर बाबा अमरदास जी नूं खड़ा के आप अंदर कहिंदे मैं गुरु पिता कोलों इजाजत लै आवां। अंदर जाके गुरु अंगद पातशाह जी को जी को जो ज्यादा जाते हैं तो गुरु अंगद पातशाह जी कहिंदे ने कि जिन्हां नूं नाल लैके आए हो उन्हां नूं बाहर क्यों खड़े कर दिता, उन्हां नूं लैके आओ। बीबी अमरो दा अमरो जी बाबा अमरदास जी जिन्हों लैके आते ने अंदर, तो हुण रिश्ते दे विच कुड़म हन, कुड़माचारी है बाबा अमरदास जी दे छोटे भरा, उन्हां दे पुत्र जस्सू जी नूं गुरु अंगद पातशाह जी की पुत्री का विआह होया, तो गुरु अंगद पातशाह जी उन्हां नूं गल मिलना चाहते हैं, तो बाबा अमरदास जी ने अपना सिर गुरु अंगद पातशाह जी के चरणों ते धर दिता कि मैनू अपना सेवक ही जाणो। ते गुरु अंगद पातशाह जी ने कोले बिठा के हाल चाल पुछया ते आख्या कि थोड़ी शरदा नूं ही फल लगना है, पहला बचन ही आख्या। ते कुछ दिन बाबा अमरदास जी खडूर साहब रहे ने, वापस नहीं घरे गए, एकांत दे विच बैठे रहे ने, पर की देखते हैं कि जेड़ा सिख आंदा वो सेवा दे विच लग जाता है, कोई पानी भर रहा है, कोई लंगरां दे विच सेवा कर रहा है, लकड़ां लेके आ रहा है जंगलों तो, कोई इटा ले आ रहा है, कोई गारा बना रहा है, पखे की सेवा कर रहा है, कोई चक्की पी रहा है, पता लग गया कि गुरु घर का तप सेवा ही है, गुरु बेपरवाह है, जे गुरु की कृपा लैनी है तो सेवा करो। ते कहिंदे ने उस दिन तो बाद उत्थे जिहड़े रसोईए ने उन्हां दा नाम भी आया है भाई जोध आया है, उन्हां नूं कहिंदे ने कि मैनूं सेवा दो पानी भरन दी। भाई जोध कहिंदा कि तुहाडी उम्र तां बहुत ज़्यादा है, तकरीबन 60-62 साल की उम्र दसदे ने बाबा अमरदास जी दी। तो बाबा अमरदास जी कहते ने मैं जीवन नूं तां सफल करना आया, शरीर नूं सफल करना आया हाँ। तो उस दिन तो बाद उन्हां दा नेम बन गया, अमृत वेले उठते हैं गागर चकते ने, खडूर साहब तो ब्यास जाते ने, उत्थों पानी भर के लियांदे ने खडूर साहब तो ब्यास जाना, अमृत वेले उठना, जपजी साहब का पाठ करते जाते हैं, ते पानी भर के लिया के गुरु अंगद पातशाह जी नूं इशनान कराउंदे हन, फिर उन्हां दे बस्तर कपड़े धोंदे हन, लंगर दे लई लकड़ां लैके आंदे ने जंगल च, उपरंत आ के संगतां दी सेवा करदे ने, लंगर च सेवा करदे ने। तो पहले तां संगतां तो आने तो पहले ही सारी सेवा कर लेंदे ने, तो संगतां उदों ही देखदियां ने जदों लंगर च बैठे प्रसाद आ छकदे हां, तो कई हासा मखोल भी करदे ने कि देखो इस उम्र दे विच आ के। तो हुण गुरु अमरदास बाबा अमरदास जी किसी का गुस्सा नहीं करदे, मन विच निम्रता है, किसी नूं कौड़ा वचन नहीं बोलदे, सेवा करी जांदे हां।
ਘਰੋਂ ਪਰਿਵਾਰ ਵਾਲੇ ਵੀ ਆਏ ਨੇ ਗੁਰੂ ਅੰਗਦ ਦੇਵ ਜੀ ਨੂੰ ਕਹਿੰਦੇ ਨੇ ਕਿ ਇਹਨਾਂ ਨੂੰ ਘਰੇ ਵਾਪਸ ਭੇਜੋ ਅਤੇ ਬਾਬਾ ਅਮਰਦਾਸ ਜੀ ਗੁਰੂ ਅੰਗਦ ਦੇਵ ਜੀ ਦੇ ਚਰਨ ਪਕੜ ਲੈ ਕੇ ਮੈਨੂੰ ਚਰਨਾਂ ਤੋਂ ਨਾ ਵਿਛੋੜੇ। ਸੋ ਜਿਹੜੀ ਘਾਲ ਬਾਬਾ ਅਮਰਦਾਸ ਜੀ ਨੇ ਖਡੂਰ ਸਾਹਿਬ ਵਿਖੇ ਰਹਿ ਕੇ ਜਿਹੜੀ ਘਾਲਣਾ ਘਾਲੀ ਹੈ, ਇਹ 60 ਸਾਲ ਦੀ ਉਮਰ ਹੈ। ਜਿਹੜੀ ਘਾਲਣਾ ਉਹ ਬਾਅਦ ਵਿੱਚ ਗੁਰੂ ਸਾਹਿਬ ਨੇ ਆਪਣੀ ਬਾਣੀ ਦੇ ਵਿੱਚ ਲਿਖੀ ਹੈ ਕਿ ਖੰਨੇ ਉਹ ਤਿੱਖੀ ਵਾਲੋ ਨਿੱਕੀ ਏਤ ਮਾਰਗ ਜਾਣਾ। ਉਹ ਖੰਡੇ ਤੋਂ ਵੀ ਤਿੱਖੀ ਹੈ, ਵਾਲ ਤੋਂ ਵੀ ਬਰੀਕ ਹੈ। ਕਿ ਲੋਕਾਂ ਦੇ ਤਾਨੇ ਮਿਹਣੇ ਸੁਣਨੇ, ਠੇਡੇ ਰੁਕਾਵਟਾਂ, ਫਿਰ ਜਿਹੜੀ ਸੇਵਾ ਕਰਕੇ ਰਿਧੀਆਂ ਸਿੱਧੀਆਂ ਕਰਾਮਾਤਾਂ ਪ੍ਰਾਪਤ ਹੋਈਆਂ ਉਹਨਾਂ ਨੂੰ ਜਰਨਾ। ਕਿਉਂਕਿ ਇੱਕ ਵਾਰ ਗੁਰੂ ਅੰਗਦ ਪਾਤਸ਼ਾਹ ਜੀ ਦੇ ਨਾਲ ਜਦੋਂ ਭਾਈ ਖੀਵਾ ਜੀ ਦੇ ਘਰੇ ਪ੍ਰਸ਼ਾਦਾ ਛਕਣ ਗਏ ਅਤੇ ਭਾਈ ਖੀਵਾ ਜੀ ਦੇ ਘਰੇ ਕੋਈ ਔਲਾਦ ਨਹੀਂ ਹੈ, ਅਤੇ ਬਾਬਾ ਅਮਰਦਾਸ ਜੀ ਦੇ ਮਨ ਵਿੱਚ ਇਹ ਫੁਰਨਾ ਉੱਠ ਗਿਆ ਕਿ ਇਹਦੇ ਘਰ ਕੋਈ ਔਲਾਦ ਹੋ ਜਾਵੇ। ਅਤੇ ਗੁਰੂ ਅੰਗਦ ਦੇਵ ਜੀ ਅੰਤਰਜਾਮੀ ਸਤਿਗੁਰੂ ਜੀ ਨੂੰ ਪਤਾ ਲੱਗ ਗਿਆ ਅਤੇ ਉਹਨਾਂ ਨੇ ਆਖਿਆ ਕਿ ਥੋੜ੍ਹੀ ਜਿਹੀ ਸ਼ਕਤੀ ਪਾ ਕੇ ਵੀ ਤੁਹਾਡੇ ਤੋਂ ਜਰ ਨਹੀਂ ਹੋਈ। ਉਸ ਤੋਂ ਬਾਅਦ ਚਰਨਾਂ 'ਤੇ ਢਹਿ ਪਏ ਅਤੇ ਪਤਾ ਲੱਗ ਗਿਆ ਕਿ ਸੰਤ ਦਾ ਸਭ ਤੋਂ ਵੱਡਾ ਗੁਣ ਇਹੀ ਹੈ ਕਿ ਜੋ ਸ਼ਕਤੀ ਮਿਲਦੀ ਹੈ ਉਹਨੂੰ ਜਰਨਾ ਹੈ। ਕਹਿੰਦੇ ਨੇ ਕਿ ਹੁਣ ਗੁਰੂ ਅੰਗਦ ਪਾਤਸ਼ਾਹ ਜੀ ਕਹਿੰਦੇ ਨੇ ਕਿ ਜਾਓ ਘਰੇ ਜਾਓ, ਬੱਚਿਆਂ ਦਾ ਘਰ ਪਰਿਵਾਰ ਦੀ ਖਬਰ ਲਓ ਸਾਰ ਲੈ ਕੇ। ਉਸ ਤੋਂ ਬਾਬਾ ਅਮਰਦਾਸ ਜੀ ਵਾਪਸ ਘਰੇ ਚਲੇ ਜਾਂਦੇ ਹਨ। ਖਡੂਰ ਸਾਹਿਬ ਵਿਖੇ ਇੱਕ ਤਪਾ ਰਹਿੰਦਾ ਹੈ ਸ਼ਿਵਨਾਥ ਨਾਮ ਦਾ, ਅਤੇ ਉਹ ਤਪਾ ਜਿਹੜਾ ਹੈ ਗੁਰੂ ਅੰਗਦ ਪਾਤਸ਼ਾਹ ਜੀ ਦੀ ਬੜੀ ਨਿੰਦਿਆ ਕਰਦਾ, ਬੜੇ ਬੋਲ ਬੋਲਦਾ ਹੈ। ਇੱਕ ਸਮਾਂ ਐਸਾ ਆਇਆ ਕਿ ਮੀਂਹ ਨਹੀਂ ਪਿਆ ਖਡੂਰ ਸਾਹਿਬ ਵਿਖੇ, ਆਲੇ ਦੁਆਲੇ ਦੇ ਪਿੰਡਾਂ 'ਚ ਕਾਫੀ ਸਮਾਂ ਮੀਂਹ ਨਹੀਂ ਪਿਆ, ਅਤੇ ਕਿਸਾਨ ਜ਼ਿਮੀਂਦਾਰ ਬੜੇ ਪਰੇਸ਼ਾਨ। ਗੁਰੂ ਅੰਗਦ ਪਾਤਸ਼ਾਹ ਜੀ ਕੋਲ ਆਏ ਕਿ ਮਹਾਰਾਜ ਕਿਰਪਾ ਕਰੋ, ਮੀਂਹ ਪਵਾ ਦਿਓ। ਗੁਰੂ ਸਾਹਿਬ ਕਹਿਣ ਲੱਗੇ ਸਭ ਪਰਮਾਤਮਾ ਦੇ ਭਾਣੇ 'ਚ ਹੋ ਰਿਹਾ, ਉਸਦੇ ਭਾਣੇ 'ਚ ਰਹੋ, ਉਸਦੇ ਇਹ ਸਭ ਉਸਦਾ ਹੁਕਮ ਹੈ। ਅਤੇ ਹੁਣ ਉਹ ਕਿਸਾਨ ਬੜੇ ਪਰੇਸ਼ਾਨ, ਕੋਈ ਉਸ ਤਪੇ ਕੋਲ ਚਲਾ ਗਿਆ, ਸ਼ਿਵਨਾਥ ਤਪਾ ਜਿਹੜਾ ਹੈ। ਤਪਾ ਕਹਿਣ ਲੱਗਾ ਇਹ ਤਾਂ ਹੋਣਾ ਹੀ ਸੀ, ਤੁਸੀਂ ਇੱਕ ਗ੍ਰਸਤੀ ਨੂੰ ਗੁਰੂ ਬਣਾਇਆ ਹੋਇਆ ਤਾਂ ਕਰਕੇ ਮੀਂਹ ਨਹੀਂ ਪੈ ਰਿਹਾ। ਕਹਿੰਦਾ ਜਾਂ ਤਾਂ ਗੁਰੂ ਅੰਗਦ ਦੇਵ ਜੀ ਨੇ ਕਹੋ ਕਿ ਮੀਂਹ ਪਵਾਏ ਜਾਂ ਪਿੰਡ ਛੱਡ ਕੇ ਚਲੇ ਜਾਣ। ਹੁਣ ਕਿਸਾਨ ਬੜੇ ਦੁਖੀ ਪਰੇਸ਼ਾਨ ਗੁਰੂ ਅੰਗਦ ਦੇਵ ਜੀ ਕੋਲ ਆਏ, ਕਹਿਣ ਲੱਗੇ ਮਹਾਰਾਜ ਮੀਂਹ ਪਵਾਓ। ਗੁਰੂ ਸਾਹਿਬ ਉਹੀ ਕਹਿ ਰਹੇ ਕਿ ਉਸ ਪਰਮਾਤਮਾ ਦੇ ਭਾਣੇ ਦੇ ਵਿੱਚ ਰਹੋ, ਉਸਦੇ ਭਾਣੇ ਦੇ ਵਿੱਚ ਹੀ ਸਭ ਕੁਛ ਹੋ ਰਿਹਾ। ਅਤੇ ਉਹ ਜ਼ਿਮੀਂਦਾਰ ਤਾਂ ਬਸ ਦੋ ਬਚਨ, ਜਾਂ ਤਾਂ ਮੀਂਹ ਪਵਾਓ ਜਾਂ ਪਿੰਡ ਛੱਡੋ। ਗੁਰੂ ਸਾਹਿਬ ਪਿੰਡ ਛੱਡ ਕੇ ਚਲੇ ਜਾਂਦੇ ਹਨ, ਨਾਲ ਦੇ ਪਿੰਡਾਂ ਵਾਲਿਆਂ ਨੂੰ ਵੀ ਕਿਹਾ ਹੋਇਆ ਸੀ। ਅਤੇ ਗੁਰੂ ਸਾਹਿਬ ਜੀ 5-6 ਪਿੰਡ ਛੱਡ ਕੇ ਖਾਨ ਰਜ਼ਾਦਾ, ਇੱਕ ਖਾਨ ਰਜ਼ਾਦਾ ਪਿੰਡ ਹੈ ਖਡੂਰ ਸਾਹਿਬ ਦੇ ਨੇੜੇ, ਉੱਥੇ ਚਲੇ ਜਾਂਦੇ ਹਨ। ਪਿੰਡ ਵਾਲਿਆਂ ਨੇ ਬੜੀ ਸੇਵਾ ਕੀਤੀ। ਉੱਧਰੋਂ ਬਾਬਾ ਅਮਰਦਾਸ ਜੀ ਜਦੋਂ ਘਰੋਂ ਵਾਪਸ ਆਉਂਦੇ ਨੇ, ਉਹਨਾਂ ਨੂੰ ਸਾਰੀ ਖਬਰ ਦਾ ਪਤਾ ਲੱਗਦਾ ਹੈ ਕਿ ਕੀ ਹੋਇਆ ਹੈ। ਅਤੇ ਬਾਬਾ ਅਮਰਦਾਸ ਜੀ ਜ਼ਿਮੀਂਦਾਰਾਂ ਨੂੰ ਕਹਿੰਦੇ ਨੇ ਕਿ ਤੁਸੀਂ ਤਪੇ ਦੇ ਆਖੇ ਲੱਗ ਕੇ ਗੁਰੂ ਸਾਹਿਬ ਦੀ ਨਿਰਾਦਰੀ ਕੀਤੀ ਹੈ, ਗੁਰੂ ਸਾਹਿਬ ਨੂੰ ਪਿੰਡੋਂ ਬਾਹਰ ਕੱਢਿਆ ਹੈ, ਹੁਣ ਉਸ ਤਪੇ ਨੂੰ ਕਹੋ ਕਿ ਮੀਂਹ ਪਵਾਵੇ। ਉਹ ਤਪੇ ਕੋਲ ਜਾਂਦੇ ਨੇ, ਤਪਾ ਬੜੇ ਮੰਤਰ ਪੜ੍ਹਦਾ ਹੈ ਪਰ ਮੀਂਹ ਨਹੀਂ ਪੈਂਦਾ। ਅਤੇ ਬਾਬਾ ਅਮਰਦਾਸ ਜੀ ਕਹਿੰਦੇ ਨੇ ਮੀਂਹ ਜ਼ਰੂਰ ਪਵੇਗਾ ਜਿਹੜਾ ਜ਼ਿਮੀਂਦਾਰ ਉਸ ਤਪੇ ਨੂੰ ਰੱਸਾ ਪਾ ਕੇ ਖਿੱਚ ਕੇ ਆਪਣੇ ਖੇਤਾਂ ਦੇ ਵਿੱਚ ਲੈ ਜਾਏਗਾ, ਉਸ ਖੇਤ ਦੇ ਵਿੱਚ ਮੀਂਹ ਪੈ ਜਾਏਗਾ। ਹੁਣ ਕਿਸਾਨ ਜਿਹੜੇ ਨੇ ਜੋ ਤਪੇ ਦੇ ਕੋਲ ਜਾਂਦੇ ਨੇ, ਫਿਰ ਕਹਿੰਦੇ ਨੇ ਕਿ ਮੀਂਹ ਪਵਾਓ। ਅਤੇ ਉਹ ਕਹਿੰਦਾ ਵਰਖਾ ਕਿਛ ਕਰਮੇ ਨਹੀਂ ਰਾਖੀ, ਕਿ ਮੀਂਹ ਕੋਈ ਮੇਰੇ ਵਸ ਹੱਥ ਵਿੱਚ ਨਹੀਂ ਰੱਖਿਆ ਹੋਇਆ। ਤਦੋਂ ਜਦੋਂ ਜ਼ਿਮੀਂਦਾਰਾਂ ਨੇ ਰੱਸਾ ਹੱਥ ਵਿੱਚ ਪਾਇਆ ਚੁੱਕਿਆ, ਅਤੇ ਆਕਾਸ਼ 'ਤੇ ਬੱਦਲ ਚੜ੍ਹ ਗਏ, ਅਤੇ ਉਹਨਾਂ ਨੂੰ ਯਕੀਨ ਹੋ ਗਿਆ ਕਿ ਮੀਂਹ ਜ਼ਰੂਰ ਪਵੇਗਾ। ਅਤੇ ਉਸ ਸ਼ਿਵਨਾਥ ਤਪੇ ਦੀਆਂ ਲੱਤਾਂ ਨੂੰ ਰੱਸਾ ਪਾ ਕੇ ਜਿਹੜਾ ਕਿਸਾਨ ਜਿਹੜਾ ਹੈ ਜ਼ਿਮੀਂਦਾਰ ਆਪਣੇ ਖੇਤਾਂ ਨੂੰ ਲਈ ਜਾਵੇ, ਉੱਧਰ ਮੀਂਹ ਪਈ ਜਾਵੇ, ਸਾਰੇ ਵਾਰੀ ਵਾਰ ਉਹ ਤਪੇ ਨੂੰ ਲਏ ਆਪਣੇ ਖੇਤ ਗਈ ਖਿੱਚ ਕੇ, ਇਸ ਤਰ੍ਹਾਂ ਹੀ ਉਹ ਵਿਚਾਰਾ ਕਾਲ ਚਲਾਣਾ ਕਰ ਗਿਆ। ਬਾਅਦ ਵਿੱਚ ਬਾਬਾ ਅਮਰਦਾਸ ਜੀ ਅਤੇ ਸੰਗਤਾਂ ਗੁਰੂ ਅੰਗਦ ਪਾਤਸ਼ਾਹ ਜੀ ਕੋਲ ਜਾਂਦੇ ਨੇ ਖਿਮਾ ਮੰਗਣ ਲਈ। ਬਾਬਾ ਅਮਰਦਾਸ ਜੀ ਮੱਥਾ ਟੇਕਦੇ ਨੇ, ਗੁਰੂ ਅੰਗਦ ਪਾਤਸ਼ਾਹ ਜੀ ਪਿੱਠ ਕਰ ਲੈਂਦੇ, ਫਿਰ ਦੂਸਰੇ ਪਾਸਿਓਂ ਮੱਥਾ ਟੇਕਦੇ ਨੇ, ਫਿਰ ਉਹ ਪਿੱਠ ਕਰ ਲੈਂਦੇ ਨੇ। ਕਹਿੰਦੇ ਨੇ ਤੁਸੀਂ ਚੰਗਾ ਨਹੀਂ ਕੀਤਾ,
ਤਪੇ ਦੇ ਨਾਲ। ਬਾਬਾ ਅਮਰਦਾਸ ਜੀ ਕਹਿੰਦੇ ਨੇ ਉਹ ਤਪਾ ਤੁਹਾਡੀ ਨਿੰਦਿਆ ਕਰਦਾ ਸੀ, ਉਸ ਨੂੰ ਆਪਣੀ ਕਰਨੀ ਦਾ ਫਲ ਮਿਲਿਆ। ਸੋ ਅੰਤ ਦੀ ਜਿਹੜੀ ਪ੍ਰੀਖਿਆ ਸੀ, ਇੱਕ ਦਿਨ ਕਹਿੰਦੇ ਨੇ ਬਹੁਤ ਮੀਂਹ ਪੈ ਰਿਹਾ ਸੀ। ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ ਜੀ ਨੇ ਆਪਣੇ ਪੁੱਤਰਾਂ ਨੂੰ, ਬਾਬਾ ਦਾਸੂ ਜੀ ਅਤੇ ਦਾਤੂ ਜੀ ਨੂੰ ਕਿਹਾ ਕਿ ਜਾ ਕੇ ਪਾਣੀ ਭਰ ਲਿਆਓ ਇਸ਼ਨਾਨ ਦੇ ਲਈ। ਅਤੇ ਬਾਬਾ ਦਾਸੂ ਜੀ ਅਤੇ ਦਾਤੂ ਜੀ ਕਹਿੰਦੇ ਨੇ ਕਿ ਇਹ ਕੰਮ ਤਾਂ ਸੇਵਕ ਦਾ ਹੈ, ਅਤੇ ਨਾਲੇ ਸਾਨੂੰ ਤਾਂ ਰਸਤਾ ਨਹੀਂ ਪਤਾ, ਮੀਂਹ ਪੈ ਰਿਹਾ ਹੈ ਅਤੇ ਸੁੱਤੇ ਦੇ। ਬਾਬਾ ਅਮਰਦਾਸ ਜੀ ਆਪਣੇ ਨੇਮ ਅਨੁਸਾਰ ਉੱਠਦੇ ਨੇ ਅਤੇ ਗਾਗਰ ਚੱਕੀ ਪਾਣੀ ਭਰਨ ਤੁਰ ਪਏ। ਜਪਜੀ ਸਾਹਿਬ ਦਾ ਪਾਠ ਕਰਦੇ ਜਾ ਰਹੇ। ਰਸਤੇ ਦੇ ਵਿੱਚ ਦਮਦਮਾ ਸਾਹਿਬ ਗੁਰਦੁਆਰਾ ਸਾਹਿਬ ਬਣਿਆ, ਜਿੱਥੇ ਉਹ ਥੋੜ੍ਹੀ ਦੇਰ ਵਿਸ਼ਰਾਮ ਕਰਦੇ ਸਨ ਜਪਜੀ ਸਾਹਿਬ ਦਾ ਭੋਗ ਪਾ ਕੇ। ਫਿਰ ਬਿਆਸ ਦਰਿਆ ਤੋਂ ਪਾਣੀ ਲਿਆ ਕੇ ਭਰ ਕੇ ਗੁਰੂ ਅੰਗਦ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਇਆ ਕਰਦੇ ਸਨ। ਜਦੋਂ ਰਸਤੇ ਵਿੱਚ ਆਏ ਨੇ ਖਡੂਰ ਸਾਹਿਬ ਦੇ ਨੇੜੇ, ਕਹਿੰਦੇ ਨੇ ਉੱਥੇ ਇੱਕ ਜੁਲਾਹੇ ਦਾ ਘਰ ਹੈ ਅਤੇ ਜੁਲਾਹੇ ਦੇ ਬਾਹਰ ਜਿਹੜੀ ਖੱਡੀ ਹੈ, ਕਿੱਲੀ ਦੇ ਨਾਲ ਅੜਕ ਕੇ ਗਿਰ ਗਏ ਬਾਬਾ ਅਮਰਦਾਸ ਜੀ ਅਤੇ ਖੜਕਾ ਹੋਇਆ, ਖੜਾਕ ਹੋਇਆ ਅਤੇ ਜੁਲਾਹੇ ਦੀ ਘਰ ਜੁਲਾਹਾ ਪੁੱਛਦਾ ਹੈ ਕਿ ਰਾਤ ਨੂੰ ਕੌਣ ਹੈ, ਉਹਨਾਂ ਦੇ ਲਈ ਤਾਂ ਰਾਤ ਹੈ ਅਤੇ ਬਾਬਾ ਅਮਰਦਾਸ ਜੀ ਦੇ ਲਈ ਤਾਂ ਅੰਮ੍ਰਿਤ ਵੇਲਾ ਹੋਇਆ ਹੈ। ਉਹ ਕਹਿੰਦਾ ਇਹ ਰਾਤ ਨੂੰ ਕੌਣ, ਅਤੇ ਜੁਲਾਹੀ ਕਹਿੰਦੀ ਹੈ ਕਿ ਕਹਿੰਦੀ ਪਏ ਰੋ ਕੋਈ ਨਹੀਂ, ਉਹੀ ਹੋਣਾ। ਗੁਰੂ ਅਮਰਦਾਸ ਜੀ ਦਾ ਅੱਧਾ ਨਾਮ ਲੈ ਕੇ ਕਹਿੰਦੇ ਨੇ ਉਹੀ ਹੋਣਾ ਅਮਰੂ ਨਿਥਾਵਾਂ, ਜਿਹੜਾ ਕੁੜਮਾਂ ਦੇ ਘਰੇ ਪਾਣੀ ਭਰਦਾ ਪਿਆ। ਅਤੇ ਬਾਬਾ ਅਮਰਦਾਸ ਜੀ ਨੇ ਸਹਿ ਸੁਭਾਈ ਬਚਨ ਆਖੇ ਨੇ ਕਿ ਕਮਲੀਏ ਮੈਂ ਨਿਥਾਵਾਂ ਨਹੀਂ, ਮੈਂ ਥਾਂ ਵਾਲਾ ਹੋ ਗਿਆ ਹਾਂ, ਮੈਨੂੰ ਗੁਰੂ ਨਾਨਕ ਦੇ ਘਰ ਥਾਂ ਮਿਲ ਗਈ। ਅਤੇ ਜਾ ਕੇ ਗਾਗਰ ਸੰਭਾਲੀ ਅਤੇ ਗੁਰੂ ਅੰਗਦ ਪਾਤਸ਼ਾਹ ਜੀ ਦਾ ਇਸ਼ਨਾਨ ਕਰਾਇਆ। ਗੁਰੂ ਅੰਗਦ ਪਾਤਸ਼ਾਹ ਜੀ ਪੁੱਛਦੇ ਨੇ ਕਿ ਅੱਜ ਵਧੇਰੇ ਸਮਾਂ ਲੱਗ ਗਿਆ, ਤੁਸੀਂ ਦੇਰੀ ਨਾਲ ਆਏ ਹੋ। ਕਹਿੰਦੇ ਮੈਂ ਡਿੱਗ ਗਿਆ ਸੀ। ਅਤੇ ਅੰਮ੍ਰਿਤ ਵੇਲਾ ਜਦੋਂ ਹੋਇਆ ਹੈ ਅਤੇ ਉਹ ਜੁਲਾਹਾ ਜੁਲਾਹੀ ਨੂੰ ਲੈ ਕੇ ਆਇਆ ਅਤੇ ਜੁਲਾਹੀ ਜਿਹੜੀ ਉਹ ਕਮਲੀ ਹੋ ਗਈ ਹੈ। ਅਤੇ ਸਾਰੀ ਗੱਲ ਗੁਰੂ ਅੰਗਦ ਪਾਤਸ਼ਾਹ ਜੀ ਨੂੰ ਜਦੋਂ ਦੱਸੀ ਹੈ ਅਤੇ ਬਾਬਾ ਅਮਰਦਾਸ ਜੀ ਨੂੰ ਬੁਲਾਇਆ, ਜੁਲਾਹੀ ਤਾਂ ਗੁਰੂ ਅੰਗਦ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਹੀ ਠੀਕ ਹੋ ਗਈ। ਅਤੇ ਬਾਬਾ ਅਮਰਦਾਸ ਜੀ ਨੂੰ ਬੁਲਾਇਆ, ਸਾਰੀ ਗੱਲ ਦਾ ਜਦੋਂ ਪਤਾ ਲੱਗਿਆ ਹੈ, ਪੁੱਛਿਆ ਹੈ, ਇਹ ਪਤਾ ਲੱਗਿਆ ਕਿ ਜੁਲਾਹੀ ਨੇ ਇਹ ਕਿਹਾ ਕਿ ਅਮਰੂ ਨਿਥਾਵਾਂ ਹੈ। ਹੁਣ ਗੁਰੂ ਅੰਗਦ ਪਾਤਸ਼ਾਹ ਜੀ ਮਹਾਰਾਜ ਵਜਤ ਦੇ ਵਿੱਚ ਆਏ ਨੇ ਜਦੋਂ ਇਹ ਬਚਨ ਕਹੇ ਨੇ। ਉਸੇ ਵੇਲੇ ਬਾਬਾ ਬੁੱਢਾ ਜੀ ਨੂੰ ਕਿਹਾ ਹੈ ਕਿ ਬਾਬਾ ਅਮਰਦਾਸ ਜੀ ਨੂੰ ਲੈ ਜਾਓ, ਇਸ਼ਨਾਨ ਕਰਾ ਕੇ ਲਿਆਓ, ਸੁੰਦਰ ਵਸਤਰ ਨਿਰਮਲ ਵਸਤਰ ਪਵਾਏ ਨੇ ਸੋਹਣੇ, ਗੁਰਗੱਦੀ 'ਤੇ ਬਿਰਾਜਮਾਨ ਕੀਤਾ ਹੈ ਅਤੇ 12 ਵਰ ਦਿੱਤੇ ਨੇ। ਤੁਮ ਹੋ ਨਿਥਾਵਣ ਥਾਨ ਕਰੋ ਨਿਤਾਣਿਆਂ ਦੇ ਤਾਨ, ਨਿਓਟਿਆਂ ਦੀ ਓਟ, ਨਿਆਸਰਿਆਂ ਦੇ ਆਸਰੇ, ਨਿਧਰਿਆਂ ਦੀ ਧਰ, ਨਿਧੀਰਨ ਧੀਰ, ਪੀਰਾਂ ਦੇ ਪੀਰ, ਦਿਆਲ ਗਈ ਬਹੋੜ, ਜਗਤ ਬੰਦੀ ਛੋੜ, ਭੰਨਣ ਘੜਨ ਸਮਰੱਥ, ਸਭ ਜੀਵ ਕਾ ਜਸੰਤ। 12 ਵਰ ਨੇ ਜਿਨ੍ਹਾਂ ਨੂੰ ਇਹ ਕਿਹਾ ਜਾਂਦਾ ਸੀ ਕਿ ਇਹ ਨਿਥਾਵਾਂ ਹੈ। ਅਤੇ ਗੁਰੂ ਸਾਹਿਬ ਕਹਿੰਦੇ ਨੇ ਇਹ ਨਿਮਾਣਿਆਂ ਦੇ ਮਾਣ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਨਿਤਾਣਿਆਂ ਦੇ ਤਾਣ, ਧੰਨ ਗੁਰੂ ਅਮਰਦਾਸ ਜੀ ਮਹਾਰਾਜ, ਨਿਓਟਿਆਂ ਦੀ ਓਟ। ਗੋਇੰਦਵਾਲ ਸਾਹਿਬ ਜਾਓ ਨਾ, ਉੱਥੇ ਬਾਹਰ ਲਿਖ ਕੇ ਲਾਇਆ ਹੋਇਆ, ਗੋਇੰਦਵਾਲ ਸਾਹਿਬ ਜਿਹੜਾ ਹੈ ਗੁਰੂ ਅਮਰਦਾਸ ਜੀ ਨੇ ਵਸਾਇਆ ਸੀਗਾ। ਗੋਇੰਦਾ ਖੱਤਰੀ ਜਿਹੜਾ ਸੀ ਉਹ ਗੁਰੂ ਅੰਗਦ ਪਾਤਸ਼ਾਹ ਜੀ ਕੋਲ ਆਇਆ ਕਿ ਮਹਾਰਾਜ ਮੇਰੀ ਜਗ੍ਹਾ ਹੈ, ਜਦੋਂ ਮੈਂ ਉੱਥੇ ਕੋਈ ਘਰ ਬਣਾਉਂਦਾ ਘਰ ਵੱਸਦਾ ਨਹੀਂ, ਤੁਸੀਂ ਕਿਰਪਾ ਕਰੋ ਉੱਥੇ ਕੋਈ ਨਗਰ ਵਸਾਓ। ਤਾਂ ਗੁਰੂ ਅੰਗਦ ਪਾਤਸ਼ਾਹ ਜੀ ਨੇ ਬਾਬਾ ਅਮਰਦਾਸ ਜੀ ਨੂੰ ਭੇਜਿਆ ਕਿ ਉੱਥੇ ਜਾ ਕੇ ਨਗਰ ਵਸਾਓ। ਤਾਂ ਗੁਰੂ ਅਮਰਦਾਸ ਜੀ ਨੇ ਗੋਇੰਦਵਾਲ ਵਸਾਇਆ ਅਤੇ ਉੱਥੇ ਬੌਲੀ ਸਾਹਿਬ ਬਣਾਈ ਹੈ। ਊਚ ਨੀਚ ਜਾਤ ਪਾਤ ਦਾ ਭੇਦਭਾਵ ਖਤਮ ਕਰਨ ਲਈ ਗੁਰਗੱਦੀ 'ਤੇ ਬੈਠ ਕੇ ਗੁਰੂ ਅਮਰਦਾਸ ਜੀ ਨੇ ਜਿਹੜੇ ਪਰਉਪਕਾਰ ਕੀਤੇ ਨੇ, ਉਸ ਵਕਤ ਦਾ ਜਿਹੜਾ ਬਾਦਸ਼ਾਹ ਸੀ ਜਲਾਲੂਦੀਨ ਅਕਬਰ,
ਗੋਇੰਦਵਾਲ ਸਾਹਿਬ ਵਿਖੇ ਆਉਂਦਾ ਗੁਰੂ ਅਮਰਦਾਸ ਜੀ ਮਹਾਰਾਜ। ਗੁਰੂ ਅਮਰਦਾਸ ਜੀ ਮਹਾਰਾਜ ਦਾ ਬਚਨ ਸੀ ਕਿ ਪਹਿਲੇ ਪੰਗਤ ਪਾਛੇ ਸੰਗਤ, ਕਿ ਜੇ ਮੇਰੇ ਦਰਸ਼ਨਾਂ ਨੂੰ ਆਉਣਾ ਪਹਿਲਾਂ ਪੰਗਤ ਵਿੱਚ ਬੈਠ ਕੇ ਲੰਗਰ ਛਕਣਾ ਪਏਗਾ। ਅਤੇ ਅਕਬਰ ਪਹਿਲਾਂ ਪੰਗਤ ਵਿੱਚ ਬੈਠ ਕੇ ਸਾਰਿਆਂ ਦੇ ਨਾਲ ਬਰਾਬਰ ਇੱਕ ਥੱਲੇ ਬੈਠ ਕੇ ਪੁੰਜੇ ਬੈਠ ਕੇ ਉਹਨੇ ਲੰਗਰ ਛਕਿਆ। ਅਤੇ ਅਕਬਰ ਇਹ ਕਹਿ ਕੇ ਗਿਆ ਕਿ ਜੋ ਮੈਂ ਅੱਜ ਪ੍ਰਸ਼ਾਦਾ ਛਕਿਆ ਹੈ, ਜੋ ਮੈਨੂੰ ਇੱਥੇ ਰਸ ਆਇਆ, ਸਵਾਦ ਆਇਆ, ਉਹ 36 ਪ੍ਰਕਾਰ ਦੇ ਭੋਜਨਾਂ ਦੇ ਵਿੱਚ ਵੀ ਅੱਜ ਤੱਕ ਕੋਈ ਸਵਾਦ ਨਹੀਂ ਆਇਆ। ਗੁਰੂ ਅਮਰਦਾਸ ਜੀ ਮਹਾਰਾਜ ਕਹਿੰਦੇ ਨੇ ਇਹ ਜਿਹੜਾ ਪ੍ਰਸ਼ਾਦਾ ਬਣਾਇਆ ਹੈ, ਇਹ ਉਹਨਾਂ ਨੇ ਬਣਾਇਆ ਜੋ ਭਜਨ ਕਰਦੇ ਨੇ। ਇਹ ਭਜਨ ਦਾ ਸਵਾਦ ਹੈ ਭੋਜਨ ਦੇ ਵਿੱਚ, ਬੰਦਗੀ ਕਰਨ ਵਾਲਿਆਂ ਨੇ ਭੋਜਨ ਬਣਾਇਆ। ਇੱਥੇ ਬਾਣੀ ਦਾ ਅਸਰ ਹੈ, ਬਾਣੀ ਦਾ ਅਸਰ ਲੰਗਰ ਦੇ ਵਿੱਚ ਹੈ। ਅਤੇ ਅਕਬਰ ਕਹਿਣ ਲੱਗਾ ਮੈਨੂੰ ਕੋਈ ਸੇਵਾ ਦੱਸੋ, ਮੈਂ ਲੰਗਰਾਂ ਦੇ ਨਾਮ ਤੁਹਾਡੇ ਜਗੀਰ ਲਾ ਦਿਆਂ ਕੋਈ। ਗੁਰੂ ਸਾਹਿਬ ਕਹਿੰਦੇ ਨੇ ਇਹ ਲੰਗਰ ਜਿਹੜੇ ਨੇ ਸਿੱਖਾਂ ਦੀ ਕਿਰਤ ਦੇ ਨਾਲ, ਉਹਨਾਂ ਦੇ ਦਸਵੰਧ ਦੀ ਮਾਇਆ ਦੇ ਨਾਲ ਲੰਗਰ ਚੱਲਦਾ, ਕਿਸੇ ਰਾਜੇ ਦੀ ਜਗੀਰ ਦੇ ਨਾਲ ਲੰਗਰ ਨਹੀਂ ਚੱਲਦਾ। ਫਿਰ ਵੀ ਅਕਬਰ ਜਿਹੜਾ ਹੈ ਗੁਰੂ ਅਮਰਦਾਸ ਜੀ ਦੀ ਪੁੱਤਰੀ ਬੀਬੀ ਭਾਨੀ ਜੀ ਦੇ ਨਾਲ ਨਾਮ ਜਗੀਰ ਲਾ ਕੇ ਗਿਆ। ਅਤੇ ਬਾਬਾ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਅਕਬਰ ਨੂੰ ਕਿਹਾ ਕਿ ਜਿਹੜੀ ਸਤੀ ਪ੍ਰਥਾ ਹੈ ਇਹਨੂੰ ਬੰਦ ਕੀਤਾ ਜਾਏ। ਉਸ ਸਮੇਂ ਜੇ ਕਿਸੇ ਇਸਤਰੀ ਦਾ ਪਤੀ ਮਰ ਜਾਂਦਾ ਸੀ, ਸਤੀ ਪ੍ਰਥਾ ਸੀ, ਉਸ ਨੂੰ ਪਤੀ ਦੀ ਚਿਖਾ ਦੇ ਨਾਲ ਹੀ ਜਿੰਦਾ ਸੜਨਾ ਪੈਂਦਾ ਸੀ। ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ ਅਕਬਰ ਨੂੰ ਕਹਿ ਕੇ ਸਤੀ ਪ੍ਰਥਾ ਬਿਲਕੁਲ ਬੰਦ ਕਰਾ ਦਿੱਤੀ। ਅਤੇ ਗੁਰੂ ਸਾਹਿਬ ਦੇ ਬਚਨ ਨੇ ਕਿ ਸਤੀਆਂ ਇਹਨਾਂ ਆਖੀਆਂ ਜੋ ਮੜਿਆਂ ਲੱਗ ਜਲਨ, ਨਾਨਕ ਸਤੀਆਂ ਜਾਣੀਆਂ ਜੋ ਬਿਰਹੇ ਚੋਟ ਮਰਨ। ਸਤੀਆਂ ਉਹ ਨਹੀਂ ਜੋ ਪਤੀ ਦੀ ਚਿਖਾ ਦੇ ਨਾਲ ਸੜਦੀਆਂ ਨੇ, ਸਤੀਆਂ ਉਹ ਹਨ ਜੋ ਪਤੀ ਦੇ ਵਿਛੋੜੇ ਦੇ ਵਿੱਚ ਮਰ ਜਾਂਦੀਆਂ, ਪਤੀ ਦੇ ਵਿਛੋੜੇ 'ਚ ਰਹਿੰਦੀਆਂ ਹਨ। ਇੱਕ ਤਾਂ ਗੁਰੂ ਅਮਰਦਾਸ ਜੀ ਨੇ ਸਤੀ ਪ੍ਰਥਾ ਬੰਦ ਕਰਾਈ, ਇੱਕ ਵਿਧਵਾ ਵਿਆਹ ਦੁਆਰਾ ਪੁਨਰ ਵਿਧਵਾ ਵਿਆਹ ਜਿਹੜਾ ਹੈ ਪ੍ਰਥਾ ਚਲਾਈ, ਕਿ ਜੇ ਕੋਈ ਇਸਤਰੀ ਦਾ ਪਤੀ ਅਕਾਲ ਚਲਾਣਾ ਕਰ ਜਾਂਦਾ ਹੈ, ਉਸ ਇਸਤਰੀ ਨੂੰ ਹੱਕ ਹੈ ਕਿ ਉਹ ਦੁਬਾਰਾ ਵਿਆਹ ਕਰਾ ਸਕੇ। ਇਹ ਨਹੀਂ ਕਿ ਉਹ ਸਾਰੀ ਉਮਰ ਹੀ ਪਤੀ ਤੋਂ ਬਿਨਾਂ ਗੁਜ਼ਾਰ ਦੇਵੇ। ਜੇ ਇੱਕ ਪਤੀ ਹੈ, ਕੋਈ ਮਰਦ ਹੈ, ਉਸਦੀ ਇਸਤਰੀ ਚੜ੍ਹਾਈ ਕਰ ਜਾਂਦੀ, ਉਹ ਦੁਬਾਰਾ ਜੇ ਸ਼ਾਦੀ ਕਰਾ ਸਕਦਾ ਹੈ, ਤਾਂ ਗੁਰੂ ਸਾਹਿਬ ਕਹਿੰਦੇ ਨੇ ਇੱਕ ਔਰਤ ਨੂੰ ਵੀ ਹੱਕ ਹੈ। ਸੋ ਵਿਧਵਾ ਵਿਆਹ ਵੀ ਉਹਨਾਂ ਨੇ ਸ਼ੁਰੂ ਕਰਾਇਆ, ਸਮਾਜ ਦੇ ਸੁਧਾਰ ਕੀਤੇ ਗੁਰੂ ਅਮਰਦਾਸ ਜੀ ਮਹਾਰਾਜ ਜੀ ਨੇ। ਸੋ ਇਸ ਲਈ ਭੱਟ ਕਹਿੰਦੇ ਨੇ ਘਨ ਹਰ ਬੂੰਦ ਬਸੋ ਰੋਮਾਵਲ ਕੁਸਮ ਬਸੰਤ ਗਣੰਤ ਨਾਵ। ਭੱਟ ਕਲ ਜੀ ਕਹਿੰਦੇ ਨੇ ਕਿ ਜਦੋਂ ਮੀਂਹ ਪੈਂਦਾ ਬਰਸਾਤਾਂ ਦੇ ਵਿੱਚ, ਉਹ ਬੂੰਦਾਂ ਦੀ ਗਿਣਤੀ ਨਹੀਂ ਹੋ ਸਕਦੀ। ਘਨ ਹਰ ਬੂੰਦ ਬਸੋ ਰੋਮਾਵਲ ਕੁਸਮ ਬਸੰਤ ਗਣੰਤ ਨਾਵ। ਬਸੰਤ ਦੀ ਰੁੱਤ ਦੇ ਵਿੱਚ ਜਿਹੜੇ ਫੁੱਲ ਖਿੜਦੇ ਨੇ ਉਹਨਾਂ ਦੀ ਕੋਈ ਗਿਣਤੀ ਨਹੀਂ ਹੋ ਸਕਦੀ। ਰੱਬ ਸੱਸ ਕਿਰਨ ਉਧਰ ਸਾਗਰ ਕੋ, ਸਮੁੰਦਰ ਦੀ ਕੋਈ ਗਹਿਰਾਈ ਨਹੀਂ ਨਾਪ ਸਕਦਾ, ਸੂਰਜ ਦੀਆਂ ਕਿਰਨਾਂ ਨੂੰ ਕੋਈ ਗਿਣ ਨਹੀਂ ਸਕਦਾ। ਰੁਦਰ ਧਿਆਨ ਗਿਆਨ ਸਤਿਗੁਰ ਕੋ ਕਵ ਜਨ ਭਲ ਉਹਨੇ ਜੋ ਗਾਵੇ। ਕਹਿੰਦੇ ਨੇ ਕਿ ਸ਼ਿਵਜੀ ਦਾ ਧਿਆਨ ਤੇ ਗੁਰੂ ਦੇ ਹੋ ਸਕਦਾ, ਕੋਈ ਸਮੁੰਦਰ ਦੀ ਗਹਿਰਾਈ ਵੀ ਨਾਪ ਲਵੇ, ਪਰ ਹੇ ਗੁਰੂ ਅਮਰਦਾਸ ਜੀ ਮਹਾਰਾਜ ਤੁਹਾਡੇ ਗੁਣ ਇੰਨੇ ਹਨ, ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਾਵੇ, ਕਿ ਹੋ ਸਕਦਾ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖ ਸਮੁੰਦਰ ਦੀ ਗਹਿਰਾਈ ਵੀ ਨਾਪ ਲਵੇ, ਫੁੱਲਾਂ ਦੀ ਗਿਣਤੀ ਕਰ ਲਵੇ, ਬਨਸਪਤੀ ਦੀ ਵੀ ਗਿਣਤੀ ਹੋ ਜਾਵੇ। ਹੇ ਗੁਰੂ ਅਮਰਦਾਸ ਜੀ ਮਹਾਰਾਜ ਤੁਹਾਡੇ ਗੁਣ ਇੰਨੇ ਹਨ ਕਿ ਉਹਦੀ ਗਿਣਤੀ ਨਹੀਂ ਹੋ ਸਕਦੀ, ਉਹਦੀ ਉਪਮਾ ਨਹੀਂ ਹੋ ਸਕਦੀ। ਭੱਲੇ ਅਮਰਦਾਸ ਗੁਣ ਤੇਰੇ, ਤੇਰੀ ਉਪਮਾ ਤੋਹੇ ਬਣਵਾ ਆਵੇ। ਸੋ ਇੱਕ ਵਾਰ ਫਿਰ ਸਮੂਹ ਸਾਧ ਸੰਗਤ ਨੂੰ ਧੰਨ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀਆਂ ਲੱਖ ਲੱਖ ਵਧਾਈਆਂ। ਵਿਚਾਰਾਂ ਕਰਦਿਆਂ ਹੋਇਆਂ ਭੁੱਲਾਂ ਚੁੱਕਾਂ ਦੀ ਖਿਮਾ, ਗੁਰਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
जी गुरु गरीब निवास भले अमरदास गुण तेरे भले अमरदास गुण तेरे तेरी उपमा तेरी उपमा तो है स्वरूप होए गुरमुख पाई दात इलाही गुरमुख बूढ़े कदे नाही जिना अंतर सुरत गया सेवा ते सहनशीलता दे स्वरूप धीरज दी मूरत निम्रता दे पुंज भाव भगती नाल भरपूर अदब दी इंतहा संगत पंगत दी पावन मर्यादा दे संस्थापक बौली साहब दे सिरजनहार परबत मेरान धन धन श्री गुरु अमरदास महाराज जी दे प्रकाश पुरब दियां आप सब संगतां नूं लख लख वधाइयां होण जिन्हां दी गुरबाणी कुल शब्द 17 राग विच 907 शब्द धन गुरु ग्रंथ साहिब महाराज जी दी बाणी और जिन्हां नूं गुरु साहब ने 12 वरां दे नाल निवाजिया आप जी ने भाई साहब जी होरां कोलों संखेप जिहा इतिहास सरवण कीता है गुरु साहब जी रहमत बख्शिश करन सानू सभना नू सोझी बख्शन नाल ही अज उन्हां सब इस्त्रियां वास्ते बड़े माण वाली गल है जिन्हां दा नाम धन गुरु ग्रंथ साहिब महाराज जी दे विच आया है बलवंड खीवी नेक जन जिस बहुती छाओ पतराली है पतराली लंगर दौलत वंडी है रस अमृत खीर क्याली आग्याकारता दी मूर्त सेवा दे पुंज निम्रता दे धारनी ममता भरी शख्सियत धन धन माता खीवी जी ये ऐसा नाम है जिन्हां दा गुरु ग्रंथ साहिब विच नाम आया जिन्हां ने गुरु घर के लंगरां दे विच सेवा कमाई है जन्म जिन्हां दा 1506 ईस्वी विच पिंड संगर तरन तारन विखे होया पिता धन भाई देवी चंद जी माता धन माता करण देवी जी पति एक बारी आखो प्यार नाल धन धन श्री गुरु अंगद साहब जी संतान दातू जी दातू दासू जी बीबी अमरो जी ते बीबी अनोखी जिन्हां ने लंगर दी विच मर्यादा बन्नी प्यारे जिहड़ी देसी घी दीआं खीरां ने यह माता खीवी जी ने प्रंभ कीतीआं लंगर दे विच बड़े लंबे टाइम तो सेवा कीती सो ऐसे गुरु दे महान सिखां दे प्रकाश दिहाड़े दीआं वी आप सब संगतां नूं लख लख वधाइयां होण जिन्हां ने गुरु घर दे विच अणथक सेवा कमाई आओ भले अमरदास गुण तेरे तेरी उपमा तोहे बन आवे गुरु अमरदास महाराज जी दे प्यार दे विच आपां पावन शब्द की हाजरी लवाईए और अज दे जो समागमां की सेवा है गुरु घर दे समूह सहमी परिवार वालों काका कुलनीर सिंह सपुत्र सरदार निर्मल सिंह जी ते बीबी कुलविंदर कौर पोतरा सरदार ते सदानी शाम सिंह जी सहमी दोतरा सरदार ते सदानी रणजीत सिंह जी चाने
बच्चे दे जन्म दी खुशी दे विच करवाई गई है। सच्चे पातशाह रहमत बख्शिश करन, काका कुलनीर सिंह जी नूं लम्मियां उमरां, माता पिता दा आग्याकारी, देश कौम दा सेवादार होण दा माण बख्शण। बाबा जी इस परिवार दीआं सेवां थाएं पाउण, होर भी संगत विच जिन्हां बच्चिआं दे जन्मदिन हन बाबा जी सारिआं बच्चिआं नूं चढ़दीआं कलां बख्शण। आओ, गुरु साहब जी ने दो दो दिहाड़े बख्शे ने, खुशियां लैंदे होए आप जी ने शब्द दे अर्थ सरवण कर ले हन कि गिणती कणियां दी भावें हो जाऊ पर भले अमरदास गुण तेरे, जिन्हें महाराज तुसी तारे ने उन्हां दी गिणती करनी बड़ी औखी है। सो बाबा जी रहमत करन, असी भी उस लैण विच आ जाइए। बाबा असी भी तेरे कोल तरन वास्ते आए हैं, असी औगण हारी हाँ, असी भुलण हार हाँ, तुहाडे चरणां विच आए हाँ। सच्चे पातशाह रहमत करियो, जिवें अज आप जी का प्रकाश है, साडे अंदर भी अपना प्रकाश बख्शो तां कि अग्ञानता दा जिहड़ा हनेरा साडे अंदरों दूर हो जाए, आपां तुहाडे चरणां दे उपासक बन जाइए, प्रेमी बन जाइए। दातां बख्शणियां पातशाह कीर्तन दीआं, सेवा दीआं दातां बख्शणियां, सिमरन दीआं दातां बख्शणियां। आओ प्यार नाल धन गुरु अमरदास महाराज जी दे चरणां विच अरदास करिए। तेरी उपमा तो है बन आवे, तेरी उपमा तो है बन आवे, तेरी उपमा तो है बन आवे, तेरी उपमा तो है बन दास गुण तेरे, भले अमर दास गुण तेरे, घन हर बूंद बसो कुसुम बसंत गणंत नायावे, घन हर बूंद बसो रोमावल कुसुम बसंत गणंत न आवे, भले अमर दास गुण तेरे, भले अमर दास गुण तेरे, तेरी उपमा तो है बन आवे, तेरी उपमा तो है बन आवे, तेरी उपमा तो है रव सस किरण उतर सागर को गंग तरंग अंत को पावे, रव सस किरण उतर सागर को गंग तरंग अंत को पावे, रुद्र ज्ञान ज्ञान सतगुर के कब जन पल उन्हें जो गावे,
अंदर ध्यान ज्ञान सतगुर के कब जन पल उने जो गावे भले अमरदास गुण तेरे भले अमरदास गुण तेरे तेरी उपमा तेरी उपमा तो है तेरी उपमा तो है भले अमरदास गुण तेरे भले अमरदास गुण तेरे तेरी उपमा तेरी उपमा तो है राम राजे सो धान सुहावा राम राजे गुर सिखा मन वधाइया गुर सिखा मन वधाइया जिन मेरा सतगुरु बिठा राम राजे जिन मेरा सत राम राजे कोई कर गल सुनावे हर नाम की कोई कर गल सुनावे हर नाम की सो लगे गुर सिखा मन मिठा सो लगे गुर सिखा मन मिठा हर दर के गुर सिख पहनाइए दर गए गुर सिख पहनाइए जिना मेरा सतगुर तुठा जिना मेरा सतगुर तुठा जन नानक हर हर हो हर हर होया हर हर मन उठा हर हर मन उठा गुर सिखा मन बधाइया गुर सिखा मन चरित्र चित्र बानक बने बचित्र पावन पवित्र मित्र आज मोरे आए हैं पावन पवित्र मित्र आज मोरे आए हैं आज मोरे आए हैं जी आज मोरे आए हैं आज मोरे आए हैं आज मोरे आए हैं आज मोरे आए आज मोरे आए आज मोरे आए हैं आज मोरे आए भले अमरदास गुण तेरे भले अमरदास गुण
गुण तेरे, तेरी उपमा, तेरी उपमा तो है बन आवे, तेरी उपमा तो है बन आवे, तेरी उपमा तो है बन आवे, तेरी उपमा तो है अमरदास गुण तेरे, अरे अमरदास गुण तेरे, अरे अमरदास गुण तेरे, अरे अमरदास गुण तेरे। वाह, तेरी उपमा जी। गुरु घर विच बड़े चिर तो सेवा करते पे, कोई दो साल करता है, उन्हों ही लैके सारा ही उम्र कढ़ दिंदा, कहिंदा मैं साल गुरु की सेवा की, जिन्हां दे गुण गा रहे हैं ना, 12 साल गागर की सेवा की है, 12 साल अपने गुरु का इशनान करवाया। गुरु घर दे विच कई बिरतियां वाले बंदे आते हैं, एक ना वो ने जेड़े एक उंगे एक चुंगे एक सूंगे महापुरश समझाया करते सर, एक उंगण ही आते ने देखते ने भी कौन आया की आया, एक सूंगे वो देखते ने कौन कौन करता है, देखने ही आते ने फलाने का उगण फलाने का ओ फलाने का बस आ ही, एक होंगे चुंगण वाले जेडे संगत विचो रस चुंग के लै जाते, बख्शिश एहो ही दरबार है, एहो ही गुरु ग्रंथ साहिब महाराज जी है जिन्हां दी सेवा जिन्हां दे विच अज भी भले अमरदास गुण तेरे गुरु अमरदास जी विच बैठे ने। गुरु प्यारे तुसीं भी लंगर विच सेवा करदे हो, तुसीं भी चादरां साफ करदे हो, तुसीं भी कई कुछ करदे हो, कदी माण नहीं करना, झुकना होवे सेवा वास्ते उदों झुक जा, कदे इह ना सोची भी मैनू मैं थाली चक्कण लगा झूठी थाली चक्कण लगा, जदों चक्कण लगे भी माण आ गया ना अंदर आ गया थोड़ा जिहा समझ लैणा, कदी दरबार साहब देखना इदां हत्थां नाल थालियां साफ करना। सेवा इस घर विच बड़ी महान है प्यारिओ, साडियां गल्लां विच ना आउणा, गुरु ने सेवा नूं प्रधानता दित्ती, जिहड़ियां माता खीवी जी दा जिन्हां दा तुसीं सरवण कीता है किन्ने सालों तो गुरु घर के लंगरां की सेवा की, कोई आ गया खिड़े मत्थे प्रशादा छकाया वाजा मार मार के वह भलिओ गुरु के लंगरां च खीरां बणियां छक के जाए, इदां भावनी नाल जो सेवा करते हैं ना तो वो घर विच प्रवान होंदी है। इस करके जिन्हों भी नहीं भी मिली ना भज के गांह हो के सेवा लैन की कोशिश करया करो, कि मैनू ये ना कोई कोई आके कहे कि फलाने तू आ काम कर दे, नहीं आप गुरु ग्रंथ साहब जी के अगे जो मत्था टेकते हैं झोली अड्या करो, महाराज मैनू इन्नी क समर्था दे मैं तेरे घर का कुछ कर सकूं, क्योंकि तेरा दिता खावना सी तेरे को ही तो लैके खा रहे हैं, इन्नी क समर्था दे मैं तेरे घर के कुछ ना कुछ ऐसा बीज बीज सकां कि जिहदे नाल मेरे कुल तर जाए, मेरा परिवार का भला हो सके, मेरा भला हो सके। सो प्यारिओ इस घर विच कई तरह दीआं सेवावां हुंदीआं ने, फिर भावें लंगरां दी सेवा होवे, पाणी दी सेवा होवे, बर्तनां दी सेवा होवे, जोड़ियां दी सेवा होवे, फीसां दी सेवा होवे, किसे तरह दी भी सेवा गुरु के प्यारिआ लै लै जिहदे नाल तेरा भला हो सके।
ਆਪਾਂ ਗੁਰੂ ਦੇ ਸਮਾਗਮ ਤੋਂ ਇਹੀ ਸਿੱਖਣਾ, ਉੱਥੇ ਗਾਗਰ ਨੇ ਤਾਰ ਦਿੱਤਾ ਹੈ, ਇੱਥੇ ਗੁਰੂ ਦੇ ਸਾਗਰ ਨੇ ਤਾਰ ਦੇਣਾ। ਤੇਰੇ ਚੁੱਭੀ ਲਾਉਣ ਦੇ ਵਿੱਚ ਫਰਕ ਹੈ, ਤੂੰ ਪਿਆਰ ਵਿੱਚ ਆ ਜਾ, ਗੁਰੂ ਤੈਨੂੰ ਖੁਸ਼ੀਆਂ ਬਖਸ਼ੇਗਾ। ਸੋ ਦਾਸ ਆਪਣੇ ਜਥੇ ਦੀ ਤਰਫੋਂ ਆਪ ਸਮੂਹ ਸੰਗਤ ਨੂੰ ਗੁਰੂ ਸਾਹਿਬ ਜੀ ਦੇ ਪ੍ਰਕਾਸ਼ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਹਾਂ। ਸੱਚੇ ਪਾਤਸ਼ਾਹ ਰਹਿਮਤ ਕਰਨ ਆਪ ਜੋ ਇੱਥੇ ਪਹੁੰਚੇ ਹੋ, ਸਾਰਿਆਂ ਨੂੰ, ਜੀ ਆਇਆਂ ਨੂੰ ਔਰ ਜੋ ਘਰਾਂ ਵਿੱਚ ਬੈਠੇ ਲਾਈਵ ਵੇਖ ਰਹੇ ਨੇ, ਉਹਨਾਂ ਸਾਰਿਆਂ ਨੂੰ ਲੱਖ ਲੱਖ ਵਧਾਈਆਂ ਹੋਣ। ਬਾਬਾ ਜੀ ਤੁਹਾਡੇ ਬੱਚਿਆਂ ਨੂੰ, ਤੁਹਾਡੇ ਕਾਰੋਬਾਰਾਂ ਨੂੰ, ਤੁਹਾਡੀ ਬੰਦਗੀ ਨੂੰ ਭਾਗ ਲਾਉਣ, ਤਾਂ ਕਿ ਸਾਡੇ ਅੰਦਰ ਗੁਰੂ ਨਾਨਕ ਸਾਹਿਬ ਜੀ ਦੇ ਤਿੰਨ ਮੁੱਢਲੇ ਸਿਧਾਂਤ ਕਿਹੜੇ, ਨਾਮ ਜਪੋ, ਸੱਚੀ ਸੁੱਚੀ ਕਿਰਤ ਕਰੋ ਅਤੇ ਵੰਡ ਕੇ ਛਕੋ ਵਾਲਾ ਉਹ ਜਿਹੜਾ ਸਿਮਰਨ ਹੈ ਸਾਡੇ ਅੰਦਰ ਚੱਲ ਪਵੇ। ਆਓ ਪਿਆਰ ਨਾਲ ਆਨੰਦ ਸਾਹਿਬ ਜੀ ਦਾ ਪਾਠ ਕਰੀਏ ਜੀ, ਕੋਈ ਵੀ ਰਸਨਾ ਬਣ ਜਾਏ। ਵਾਹਿਗੁਰੂ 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 ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਤਿਗੁਰ ਤਾਂ ਪਾਇਆ ਸਹਿਜ ਸਿੱਧੀ ਮਨ ਬੱਜੀਆਂ ਵਧਾਈਆਂ ਰਾਗ ਰਤਨ ਪਰਿਵਾਰ ਭਰੀਆਂ ਸ਼ਬਦ ਗਾਵਣਿਆ ਸ਼ਬਦੋ ਤਾਂ ਗਾਵੋ ਹਰੀ ਕੇਰਾ ਮਨ ਜਿਨੀ ਵਸਤਾਇਆ ਹੈ ਹੈ ਨਾਨਕ ਅਨੰਦੋ ਆ ਸਤਿਗੁਰੂ ਮੈਂ ਪਾਇਆ ਏ ਮਨ ਮੇਰਿਆ ਹਰ ਨਾਲ ਰਹੋ ਤੂੰ ਮਨ ਮੇਰੇ ਦੁੱਖ ਸਭ ਸਾਰਨਾ ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਨਾ ਸਭ ਨਾਗਲਾ ਸਮਰੱਥ ਸਵਾਮੀ ਸੋ ਕਿਉਂ ਮਨੋ ਵਿਸਾਰੇ ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲ ਸਾਚੇ ਸਾਹਿਬਾ ਕਿਆ ਨਾਹੀ ਕਰਦੇ ਰਹਿ ਕਰਤਾ ਤੇਰਾ ਸਭ ਸਦਾ ਸਿੱਧ ਸਲਾਹ ਤੇਰੀ ਨਾਮ ਮਨ ਵਸਾਵੇ ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਕਨੇਰੇ ਕਹਿ ਨਾਨਕ ਸੱਚੇ ਸਾ ਕਿਆ ਨਾਹੀ ਕਰਦੇ ਰਹਿ ਸਾਚਾ ਨਾਮ ਮੇਰਾ ਆਧਾਰ ਸੱਚ ਨਾਮ ਆਧਾਰ ਮੇਰਾ ਜਿਨ ਭੁੱਖਾ ਸਭ ਗਵਾ ਕਰ ਸ਼ਾਂਤ ਸੁਖ ਮਨ ਆਏ ਵਸਿਆ ਜਿਨ ਇੱਛਾ ਸਭ ਪੁਜਾਈ ਸਦਾ ਗੁਰਬਾਣ ਕਿਤਾ ਗੁਰ ਵਿਟੋ ਜਿਸ ਦੀਆਂ ਏ ਵਡਿਆ ਕਹਿ ਨਾਨਕ ਸੁਣੋ ਸੰਤੋ ਸ਼ਬਦ ਕਰੋ ਪਿਆਰੋ ਸਾਚਾ ਨਾਮ ਮੇਰਾ ਆ ਵਾਜੇ ਪੰਜ ਸ਼ਬਦ ਕਰ ਸੁਭਾਗੈ ਕਰ ਸੁਭਾਗੈ ਸ਼ਬਦ ਵਾਜੇ ਕਲਾਜ ਕਰਤਾਰਿਆ ਪੰਜ ਦੂਤ ਤੁਦ ਵਸ ਕੀਤੇ ਕਾਲ ਕੰਟਕ ਮਾਰਿਆ ਤੁਰ ਕਰਮ ਪਾਇਆ ਤੁਰ ਜਿਨ ਕੋ ਸੇ ਨਾਮ ਹਰ ਕੈ ਲਾਗੇ ਕਹਿ ਨਾਨਕ ਤੈ ਸੁਖ ਹੋਵਾ ਤਿਤ ਕਰ ਅਨਹਦ ਵਾਜੇ ਅਨੰਦ ਸੁਣੋ ਵਡ ਪਾਪੀਓ ਸਗਲ ਮਨੋਰਥ ਪੂਰੇ ਪਾਰ ਪਰਮ ਪ੍ਰਪਾਇਆ ਉਤਰੇ ਸਗਲ ਵਿਸੂਰੇ ਦੁੱਖ ਰੋਗ ਸੰਤਾਪ ਉਤਰੇ ਸੁਣੀ ਸੱਚੀ ਬਾਣੀ ਸੰਤ ਸਾਜਨ ਪਏ ਸੰਸ ਪੂਰੇ ਗੁਰ ਦੇ ਜਾਣ ਸੁਣਦੇ ਪੁਨਿਤ ਕਹਿਤੇ ਪਵੇ ਸਤਿਗੁਰ ਰਹਿਆ ਪਰਮੂਰੇ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨਹਦ ਤੁਰੇ ਸਦੋ ਪਵਣ ਗੁਰੂ ਪਾਣੀ ਪਿਤਾ ਮਾਤਾ ਤਰਤ ਮਹਾਤ ਦਿਵਸ ਰਾਤ ਤੁਰ ਦਾਈ ਨਾ
ਮਿਲੈ ਸਗਲ ਜਗਤ ਚੰਗਿਆਈਆਂ ਬੁਰਿਆਈਆਂ ਵਾਚੈ ਧਰਮ ਹਦੂਰ ਕਰਮੀ ਆਪੋ ਆਪਣੀ ਕੇ ਨੇੜੇ ਕੇ ਦੂਰ ਜਿੰਨੀ ਨਾਮ ਧਿਆਇਆ ਗਏ ਮੁਸ਼ਕਤ ਕਾਲ ਨਾਨਕ ਦੇ ਮੁਖ ਉਜਲੇ ਕੇਤੀ ਛੁੱਟੀ ਨਾ ਬੋਲੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਧੇ ਆ ਗਏ ਅਰਦਾਸ ਜੀਉ ਪਿੰਡੂ ਸਭ ਤੇ ਕਹੁ ਨਾਨਕ ਸਭ ਤੇਰੀ ਵਡਿਆਈ ਕੋਈ ਨਾਉ ਨ ਜਾਣੈ ਮੇਰਾ ਵਾਹਿਗੁਰੂ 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 ਅਰਦਾਸ ਇੱਕ ਓਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ਼੍ਰੀ ਭਗਵਤੀ ਜੀ ਸਹਾਈ ਵਾਰ ਸ਼੍ਰੀ ਭਗਵਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਵਤੀ ਸਿਮਰ ਕੈ ਗੁਰੂ ਨਾਨਕ ਲੀਨ ਧਿਆਈ ਪ੍ਰੰਕਤ ਗੁਰਤੀ ਮਰਦਾਸ ਰਾਮਦਾਸ ਸਿੰਘ ਸਹਾਈ ਅਰਜਨ ਹਰ ਗੋਬਿੰਦ ਨਾਉ ਸਿਮਰਾਉ ਸ੍ਰੀ ਹਰਿ ਰਾਇ ਸ੍ਰੀ ਹਰਿ ਕ੍ਰਿਸ਼ਨ ਧਿਆਈ ਹੈ ਜਿ ਡਿਠੈ ਸਭ ਦੁਖ ਜਾਏ ਤੇਗ ਬਹਾਦੁਰ ਸਿਮਰੈ ਕਰਨੋ ਨਿਧਿਆਵੈ ਤਾਏ ਸਭ ਤੋਂ ਸਹਾਈ ਦਸਵੇਂ ਪਾਤਸ਼ਾਹ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਤੋਂ ਸਹਾਇ ਦਸਾਂ ਪਾਤਸ਼ਾਹੀਆਂ ਦੀ ਜੋਤ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਦੀਦਾਰ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪੰਜਾਂ ਪਿਆਰਿਆਂ ਚੌਹਾਂ ਸਾਹਿਬਜ਼ਾਦਿਆਂ ਚਾਲੀ ਮੁਕਤਿਆਂ ਹੱਠੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਖ ਚਲਾਈ ਤੇਗ ਵਾਹੀ ਦੇਖ ਕੇ ਅੰਡਿਟ ਕੀਤਾ ਤਿਨਾਂ ਪਿਆਰਿਆਂ ਸਚਿਆਰਿਆਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇ ਸੀ ਦਿੱਤੇ ਬੰਦ ਬੰਦ ਕਟਾਏ ਖੁਪਰੀਆਂ ਲੂਹਈਆਂ ਚਰਖੀਆਂ ਤੇ ਚੜੇ ਆਰੇ ਨਾਲ ਚਰਾਏ ਗਏ ਗੁਰਦੁਆਈ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾਂ ਸਵਾਸਾਂ ਨਾਲ ਨਿਭਾਈ ਤਿਨ੍ਹਾਂ ਦੀ ਕਮਾਈ ਦਾ ਧਿਆਨ ਕਰਕੇ ਖਾਲਸਾ ਜੀ ਬੋਲੋ ਜੀ ਵਾਹਿਗੁਰੂ ਪੰਜਾਂ ਤਖਤਾਂ ਸਰਬੱਤ ਗੁਰਦੁਆਰਿਆਂ ਦਾ ਧਿਆਨ ਕਰਕੇ ਬੋਲੋ ਜੀ ਵਾਹਿਗੁਰੂ ਪ੍ਰਿਥਮੇ ਸਰਬੱਤ ਖਾਲਸਾ ਜੀ ਕੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚਿਤ ਆਵੇ ਚਿਤ ਆਵਨ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਹਿਬ ਤਹਾਂ ਤਹਾਂ ਰਿਸ਼ਿਆ ਰਹਿ ਦੇਖ ਦੇਖ ਫਤਿਹ ਬਿਰਦ ਕੀ ਪੈਜ ਪੰਥ ਕੀ ਜੀਤ ਸ੍ਰੀ ਸਾਹਿਬ ਜੀ ਸਹਾਇ ਖਾਲਸੇ ਜੀ ਕੇ ਬੋਲ ਵਾਲੇ ਬੋਲੋ ਜੀ ਵਾਹਿਗੁਰੂ ਸਿੱਖਾਂ ਨੂੰ ਸਿੱਖੀ ਦਾਨ ਕੇਸ ਦਾਨ ਰਹਿਤ ਦਾਨ ਵਿਵੇਕ ਦਾਨ ਦਿਸ਼ਾ ਦਾਨ ਭਰੋਸਾ ਦਾਨ ਦਾਨਾ ਸਰਦਾਨ ਨਾਮ ਦਾਨ ਸ਼੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਇਸ਼ਨਾਨ ਚੌਂਕੀਆਂ ਝੰਡੇ ਬੁੰਗੇ ਜੁਗੋ ਜੁਗਾ ਟਲ ਧਰਮ ਕਾ ਜੈਕਾਰ ਬੋਲੋ ਜੀ ਵਾਹਿਗੁਰੂ ਸਿੱਖਾਂ ਦਾ ਮਾਨੀ ਮਾਂ ਮਤ ਉੱਚੀ ਮਤ ਦਾ ਰਾਖਾ ਆਪ ਵਾਹਿਗੁਰੂ ਹੇ ਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਰ ਜੀਓ ਸ਼੍ਰੀ ਨਨਕਾਣਾ ਸਾਹਿਬ ਅਤੇ ਹੋਰ ਗੁਰਦੁਆਰਿਆਂ ਗੁਰਧਾਮਾਂ ਦੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲ੍ਹੇ ਦਰਸ਼ਨ ਦੀਦਾਰ ਅਤੇ ਸੇਵਾ ਸੰਭਾਲ ਦਾ ਦਾਨ ਆਪਣੇ ਪਿਆਰੇ ਖਾਲਸਾ ਜੀ ਨੂੰ ਬਖਸ਼ੋ ਹੇ ਨਿਮਾਣਿਆਂ ਦੇ ਮਾਣ ਨਿਤਾਣਿਆਂ ਦੇ ਤਾਣ ਨਿਓਟਿਆਂ ਦੀ ਓੜ ਸੱਚੇ ਪਿਤਾ ਵਾਹਿਗੁਰੂ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀਓ ਧਾਰ ਪਿਤਾ ਜੀਓ ਆਪ ਜੀ ਚਰਨਾਂ ਕਮਲਾਂ ਪਾਸ ਅਰਦਾਸ ਬੇਨਤੀ ਜੋਧੜੀਏ ਸਤਿਗੁਰ ਜੀਓ ਧੰਨ ਧੰਨ ਸ਼੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀਓ ਆਪ ਜੀ ਦਾ ਪ੍ਰਕਾਸ਼ ਦਿਹਾੜਾ ਮਨਾਉਂਦੇ ਹੋਏ ਸਤਿਗੁਰ ਜੀਓ ਅੰਮ੍ਰਿਤ ਵੇਲੇ ਦੇ ਦੀਵਾਨ ਸਜਾਏ ਗਏ ਸਜੇ ਹੋਏ ਦੀਵਾਨਾਂ ਵਿੱਚ ਅੰਮ੍ਰਿਤ ਵੇਲੇ ਦੀਆਂ ਬਾਣੀਆਂ ਦੇ ਜਾਪ ਉਪਰੰਤ ਆਸਾ ਦੀ ਵਾਰ ਦੇ ਸ਼ਬਦ ਕੀਰਤਨਾਂ ਗੁਰਮਤ ਵਿਚਾਰਾਂ ਛੇ ਪੌੜੀ ਅਨੰਦ ਸਾਹਿਬ ਜੀ ਦੇ ਜਾਪ ਹੋਏ ਸਤਿਗੁਰ ਜੀਓ ਸਮੁੱਚੀ ਸੇਵਾ ਨਿਭਾਉਂਦਿਆਂ ਕੋਲੋਂ ਆਪ ਜੀ ਦੱਸ ਰਿਹਾ ਪਾਸੋ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਗਈਆਂ ਉਣਗੀਆਂ ਅਣਜਾਣ ਬੱਚੇ ਸਮਝ ਕੇ ਮਾਫ਼ ਕਰਨਾ ਅੱਗੇ ਤੋਂ ਸ਼ੁੱਧ ਸਪਸ਼ਟ ਬਾਣੀ ਸੇਵਾ ਕਰਨ ਦੀ ਬਲ ਬੁੱਧੀ ਵਾਸ਼ਨੀ ਸਮੂਹ ਦਰਿਆਈ ਸਾਧ ਸੰਗਤ ਦੀ ਆਸਾ ਮਨਸਾ ਭਾਵਨਾਵਾਂ ਗੁਰਮਤ ਅਨੁਸਾਰ ਪੂਰੀਆਂ ਕਰਨੀਆਂ ਦਰੋਂ ਕਰੋਂ ਗੁਰਸਿੱਖੀ ਜੀਵਨਾਂ
ਨਾਮ ਦੀਦਾ ਦੇ ਕੇ ਨਿਵਾਜਨਾ ਪਾਤਸ਼ਾਹ ਜੀ ਅੱਜ ਦੀਆਂ ਪਵਿੱਤਰ ਦੇਗਾਂ ਤੇ ਲੰਗਰਾਂ ਦੀ ਸੇਵਾ ਕਾਕਾ ਕੁਲਨੀਰ ਸਿੰਘ ਸਪੁੱਤਰ ਸਰਦਾਰ ਨਿਰਮਲ ਸਿੰਘ ਤੇ ਬੀਬੀ ਕੁਲਵਿੰਦਰ ਕੌਰ ਪੋਤਰਾ ਸਰਦਾਰ ਤੇ ਸਰਦਾਰਨੀ ਸ਼ਾਮ ਸਿੰਘ ਸਹਿਮੀ ਦੋਤਰਾ ਸਰਦਾਰ ਤੇ ਸਰਦਾਰਨੀ ਰਣਜੀਤ ਸਿੰਘ ਚਾਨੇ ਬੱਚੇ ਦੇ ਜਨਮ ਦੀ ਖੁਸ਼ੀ ਦੇ ਵਿੱਚ ਸ਼ੁਕਰਾਨਾ ਕਰਦੇ ਕਰਵਾਈ ਗਈ ਹੈ ਸਤਿਗੁਰੂ ਜੀਓ ਆਪ ਜੀ ਨੇ ਬੱਚੇ ਦੀ ਦਾਤ ਬਖਸ਼ੀ ਹੈ ਸਤਿਗੁਰੂ ਜੀਓ ਆਪ ਜੀ ਦਾ ਕੋਟਾਨ ਕੋਟਾਨ ਸ਼ੁਕਰਾਨਾ ਕਰਦੇ ਨੇ ਸਤਿਗੁਰੂ ਜੀਓ ਬੱਚੇ ਦੇ ਸਿਰ 'ਤੇ ਮਿਹਰ ਪ੍ਰਿਆਤ ਰੱਖਣਾ ਦਰੋਂ ਕਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਦੇ ਕੇ ਨਿਵਾਜਣਾ ਸਤਿਗੁਰੂ ਜੀ ਉਸ ਸਮੂਹ ਪਰਿਵਾਰ ਦੇ ਸਿਰ 'ਤੇ ਮਿਹਰ ਪ੍ਰਿਆਤ ਰੱਖਣਾ ਦਰੋਂ ਕਰੋਂ ਗੁਰਸਿੱਖੀ ਜੀਵਨ ਨਾਮ ਦੀ ਦਾਤ ਦੇ ਕੇ ਨਿਵਾਜਣਾ ਸਤਿਗੁਰੂ ਜੀ ਆਪ ਹੀ ਦਰ ਘਰ ਦੇ ਪ੍ਰੀਤਵਾਨ ਸਰਦਾਰ ਹਜ਼ਾਰਾ ਸਿੰਘ ਬਿਰਦੀ ਜਨਮਦਿਨ ਦੀ ਖੁਸ਼ੀ ਦੇ ਵਿੱਚ ਅਰਦਾਸ ਬੇਨਤੀ ਕਰਾ ਰਹੇ ਸਤਿਗੁਰੂ ਜੀ ਕਿਰਪਾ ਕਰਨੀ ਸਰਦਾਰ ਅਤੇ ਸਰਦਾਰਨੀ ਜਤਿੰਦਰ ਸਿੰਘ ਬੇਦੀ ਪਰਿਵਾਰ ਵੱਲੋਂ ਸ਼੍ਰੀ ਗੁਰੂ ਅਮਰਦਾਸ ਜੀ ਦੇ ਪ੍ਰਕਾਸ਼ ਦਿਹਾੜੇ 'ਤੇ ਸ਼ੁਕਰਾਨਾ ਅਤੇ ਦੇਗਾਂ ਦੀ ਸੇਵਾ ਸਤਿਗੁਰੂ ਜੀ ਕਿਰਪਾ ਕਰਨੀ ਸਤਿਗੁਰੂ ਜੀ ਆਪ ਜੀ ਦਰ ਘਰ ਦੇ ਪ੍ਰੀਤਵਾਨ ਸਰਦਾਰ ਸੁੱਚਾ ਸਿੰਘ ਭੋਗਲ ਸਰਦਾਰ ਸੰਤੋਖ ਸਿੰਘ ਫਲੋਰਾ ਸਰਦਾਰ ਗੁਰਦੇਵ ਸਿੰਘ ਉਬੀ ਕਾਕਾ ਅੰਗਦ ਸਿੰਘ ਧਾਮੀ ਸਰਦਾਰ ਬਲਦੇਵ ਸਿੰਘ ਕਲਸੀ ਤੰਦਰੁਸਤੀ ਦੇਹ ਰੋਗਤਾ ਦੀ ਅਰਦਾਸ ਬੇਨਤੀ ਕਰਾ ਰਹੇ ਸਤਿਗੁਰੂ ਜੀਓ ਸਮੂਹ ਪਰਿਵਾਰਾਂ ਦੇ ਸਿਰਾਂ 'ਤੇ ਮਿਹਰ ਪ੍ਰਿਆਤ ਰੱਖ ਕੇ ਤੰਦਰੁਸਤੀਆਂ ਦੇਹ ਰੋਗਤਾਵਾਂ ਬਖਸ਼ਣੀਆਂ ਸਤਿਗੁਰੂ ਜੀਓ ਆਪ ਅੰਗ ਸੰਗ ਹੋ ਕੇ ਸਹਾਈ ਹੋਣਾ ਸਤਿਗੁਰੂ ਜੀਓ ਸਮੂਹ ਪਰਿਵਾਰਾਂ ਵੱਲੋਂ ਆਪ ਜੀ ਨੂੰ ਸੁੰਦਰ ਪਛਾਕੇ ਪਹਿਨਾਏ ਗਏ ਨੇ ਸਤਿਗੁਰੂ ਜੀਓ ਆਪ ਜੀ ਨੇ ਅੰਗੀਕਾਰ ਕਰਨੇ ਸਮੂਹ ਪਰਿਵਾਰਾਂ ਦੇ ਲੋਕ ਪਰਲੋਕ ਵਿੱਚ ਪੜਦੇ ਕੱਜਣੇ ਸਤਿਗੁਰੂ ਜੀ ਉਹ ਸਮੂਹ ਪਰਿਵਾਰ ਵੱਲੋਂ ਆਪ ਜੀ ਦਰ 'ਤੇ ਪੰਚਮ ਕੜਾਹ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਅਤੇ ਆਪ ਗੁਰੂ ਕੇ ਲੰਗਰ ਹਾਜ਼ਰ ਹਨ ਆਪ ਦਰ ਪ੍ਰਵਾਨ ਕਰੋ ਦਰ ਪ੍ਰਵਾਨ ਹੋਇਆ ਕੜਾਹ ਪ੍ਰਸ਼ਾਦ ਲੰਗਰ ਸਾਧ ਸੰਗਤ ਵਿੱਚ ਵਰਤੇ ਜੋ ਜੋ ਛਕੇ ਸੋ ਆਪ ਜੀ ਦਾ ਪਵਿੱਤਰ ਨਾਮ ਸਤਨਾਮ ਸ਼੍ਰੀ ਵਾਹਿਗੁਰੂ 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 ਜਪੇ ਸਤਿਗੁਰੂ ਜੀ ਉਹ ਕਰੋ ਕਿਰਪਾ ਆਪ ਆਪਣਾ ਪਾਵਨ ਹੁਕਮ ਬਖਸ਼ ਕੇ ਸੰਗਤਾਂ ਨੂੰ ਕਰਤਾਰਥ ਕਰੋ ਅੱਖਰ ਵਾਧਾ ਘਾਟਾ ਪੁਲਚਕ ਮਾਫ ਕਰਨੇ ਸਰਬੱਤ ਦੇ ਕਾਰਜ ਰਾਸ ਕਰਨੇ ਸਹੀ ਪਿਆਰੇ ਮੇਲ ਜਿਨ੍ਹਾਂ ਮਿਲਿਆ ਤਰਨਾਮ ਚਿੱਤੇ ਆਵੇ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਦੋਹਰਾ ਆਗਿਆ ਪਈ ਅਕਾਲ ਕੀ ਤਬੈ ਚਲਾਇਓ ਪੰਥ ਸਭ ਸਿੱਖਨ ਕੋ ਹੁਕਮ ਹੈ ਗੁਰੂ ਮਾਨਿਓ ਗ੍ਰੰਥ ਗੁਰੂ ਗ੍ਰੰਥ ਜੀ ਮਾਨਿਓ ਪ੍ਰਗਟ ਗੁਰਾਂ ਕੀ ਦੇਹੇ ਜੋ ਪ੍ਰਭ ਕੋ ਮਿਲ ਬੋਚ ਹੈ ਖੋਜ ਸ਼ਬਦ ਮੈਲੇ ਰਾਜ ਕਰੇਗਾ ਖਾਲਸਾ ਆਕੀ ਰਹੇ ਨਾ ਕੋਏ ਵਾਰ ਹੋਏ ਸਭ ਮਿਲੇਂਗੇ ਬਚੇ ਸ਼ਰਨ ਜੋ ਹੋਏ ਵਾਹਿਗੁਰੂ ਨਾਮ ਜਹਾਜ ਹੈ ਚੜੇ ਸੁਤਰੇ ਪਾਰ ਜੋ ਸ਼ਰਦਾ ਕਰ ਸੇਮਦੇ ਗੁਰ ਪਾਰ ਉਤਾਰਨ ਹਾਰ ਜੋ ਸ਼ਰਦਾ ਕਰ ਸੇਮਦੇ ਗੁਰ ਪਾਰ ਉਤਾਰਨ ਹਾਰ ਬੋਲੇ ਬੋਲੇ ਸੋ ਨਿਹਾਲ ਸ੍ਰੀ ਅਕਾਲ ਬੋਲੇ ਸੋ ਨਿਹਾਲ ਸ੍ਰੀ ਅਕਾਲ ਬੋਲੇ ਸੋ ਨਿਹਾਲ ਸ੍ਰੀ ਅਕਾਲ ਬੋਲੇ ਵਾਹਿਗੁਰੂ ਜੀ ਕੀ ਫਤਿਹ ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀਓ ਕਨ ਹਰ ਬੂੰਦ ਬਸੋ ਰੋ ਮਾਵਲ
मौसम बसंत गणंत नावै रव सस किरण उदर सागर को रव सस किरण उदर सागर को गंग तरंग अंत को पावै रुद्र ध्यान ज्ञान सतगुर को कब जन पहल उन्हें जो गावै भले अमरदास गुण तेरे तेरी उपमा तो हे बन आवै सतनाम श्री वाहिगुरु साहिब जीओ सोरठ महला पंजवा घर दूजा अष्टपदियां एक ओंकार सतगुर प्रसाद पाठ पढ़ियो अर वेद विचारियो निवल भयंगम साधे पाठ पढ़ियो अर वेद विचारियो निवल भयंगम साधे पंच जना स्यो संग ना छुटक्यो अधिक अहं बुद्ध बांधे प्यारे इन विद मिलन ना जाय मैं किए कर्म अनेका हार पर्यो स्वामी कै द्वारे दीजै बुद्ध बिबिकाराओ मौन भयो कर पाते रहयो नगन फिरयो बन माही तट तीरथ सब धरती भ्रमयो दुविधा छुटकै नाही मन कामना तीर्थ जाए बसियो सिर करपत तराए मन की महल न उतरै एह बिद जी लख जतन कराए कनक कामनी है वर गैवर बहु बिद दान दा तारा अन्न वस्त्र भूम बहु अर्पे नह मिलिए हर द्वारा पूजा अर्चा बंधन दंडौत खट कर्मा रत रहता हाँ हाँ करत बंधन मैं परया नह मिलिया ए जुगता जोग सिद्ध आसन चौरासी ए भी कर कर रहया वड़ी आरजा फिर जन्मे हर स्यों संग ना गहया राज लीला राजन की रचना करया हुक्म अपारा सेज सोहनी चंदन चोआ नरक घोर का द्वारा हर कीरत साध संगत है सिर करमन कै कर्मा कहो नानक तिस भयो परापत जिस पुरब लिखे का लहना तेरो सेवक ए रंग माता भयो कृपाल दीन दुख भंजन हर हर कीर्तन ए मन राता भयो कृपाल दीन दुख भंजन हर हर कीर्तन ए मन राता रहाओ दूजा वाहिगुरु जी का खालसा वाहिगुरु जी की फतेह जुगो जुग अटल धन धन श्री गुरु ग्रंथ साहिब जी महाराज जी की पावन हजूरी विच विराजमान गुरमुख प्यारे सत्संगी जनों आप जी ने जो शब्द हुक्मनामे दे रूप में सरवण किया है ये शब्द धन गुरु अर्जन पातशाह जी महाराज जी का उच्चारण किया होया सोरठ राग अंदर श्री गुरु ग्रंथ साहिब जी के पावन अंग 641-42 ते सुशोभित है। सतगुरु पातशाह जी ने शब्द दे विच पहला जो संसार दे लोग धर्म दे नाम ते कर्म करदे ने उन्हां दा जिक्र किया है। फिर गुरमत दा फैसला देता है कि पाठ पढ़े और वेद विचारियो निवल भयंगम साधे कि दुनिया दे लोग धार्मिक ग्रंथां दे पाठ करदे हन वेद विचारियो वेदां दी विचार भी कीती न्योली कर्म भी कीते पर गुरु साहिब कहिंदे ने फिर भी पंच जना स्यो संग ना छुटक्यो ये कर्म करके भी वेदां दा विचार करके धार्मिक ग्रंथां दे पाठ करके भी पंजां विकारां तों संग नहीं छुटकिया बल्कि अधिक अहंबुद वधे होर होमे वध गए। इसलिए गुरु साहिब कह रहे हैं कि प्यारे इन बिद मिलन ना जाई मैं किए कर्म अनेकां कि इन्हां तरीकियां दे नाल परमात्मा नूं नहीं मिलिया जा सकता हार पर्यो स्वामी कै द्वारे दीजे बुद्ध विवेका उस परमात्मा दे दर ते टहिपवा उस मालिक दे अगे बेनती करके मैं हार गया है मैनू
ਵਿਵੇਕ ਬੁੱਧ ਬਖਸ਼ੋ, ਸੁਮਤ ਬਖਸ਼ੋ। ਫਿਰ ਸਾਰਿਆਂ ਕਰਮ ਕਾਂਡਾਂ ਦਾ ਜ਼ਿਕਰ ਕੀਤਾ ਕਿ ਮੌਨ ਭਇਓ, ਮੌਨੀ ਹੋ ਗਿਆ ਕਿ ਬੋਲਣਾ ਨਹੀਂ। ਕਰਪਾਤੀ ਰਹਿਓ, ਕਰਪਾਤੀ ਹੁੰਦਾ ਕਿ ਹੱਥਾਂ 'ਤੇ ਪ੍ਰਸ਼ਾਦਾ ਛਕਣਾ। ਨਗਨ ਫਿਰਿਓ ਬਨ ਮਾਹੀ, ਕਿ ਜੰਗਲਾਂ ਦੇ ਵਿੱਚ ਤੁਰੇ ਫਿਰਨਾ ਵਸਤਰਹੀਨ ਹੋ ਕੇ। ਤੀਰਥ ਤਟ ਤੀਰਥ ਸਭ ਧਰਤੀ ਭਰਮਿਓ, ਤੀਰਥਾਂ 'ਤੇ ਭਟਕਦੇ ਫਿਰਨਾ ਪਰ ਫਿਰ ਵੀ ਗੁਰੂ ਸਾਹਿਬ ਕਹਿੰਦੇ ਦੁਬਿਧਾ ਛੁਟਕੇ ਨਾਹੀ। ਇਹਨਾਂ ਸਾਰਿਆਂ ਕਰਮ ਕਾਂਡਾਂ ਦਾ ਜ਼ਿਕਰ ਕਰਕੇ ਗੁਰੂ ਸਾਹਿਬ ਨੇ ਇੱਕ ਪਿਆਰੇ ਇਨ ਬਿਧ ਮਿਲ ਨਾ ਜਾਈ, ਇਹਨਾਂ ਤਰੀਕਿਆਂ ਨਾਲ ਪਰਮਾਤਮਾ ਨੂੰ ਮਿਲਿਆ ਨਹੀਂ ਜਾ ਸਕਦਾ। ਫਿਰ ਮਹਾਰਾਜ ਕਿੱਦਾਂ ਮਿਲਿਆ ਜਾ ਸਕਦਾ ਹੈ? ਗੁਰੂ ਸਾਹਿਬ ਕਹਿੰਦੇ ਹਰ ਕੀਰਤ ਸਾਧ ਸੰਗਤ ਹੈ ਸਿਰ ਕਰਮਨ ਕੈ ਕਰਮਾ। ਸਾਧ ਸੰਗਤ ਦੇ ਵਿੱਚ ਪਰਮਾਤਮਾ ਦੀ ਕੀਰਤੀ ਕਰਨੀ, ਸਿਫਤ ਸਲਾਹ ਕਰਨੀ, ਇਹ ਕਰਮ ਜਿਹੜਾ ਹੈ ਸਿਰ ਕਰਮਾਂ ਦੇ ਕੈ ਕਰਮਾਂ ਤੋਂ ਪਾਵੈ, ਸਾਰਿਆਂ ਕਰਮਾਂ ਤੋਂ ਸ੍ਰੇਸ਼ਟ ਕਰਮ ਹੈ। ਕਹੋ ਨਾਨਕ ਤਿਸ ਭਇਓ ਪ੍ਰਾਪਤ, ਜਿਸ ਪੁਰਬ ਲਿਖੇ ਕਾ ਲਹਿਣਾ। ਪਰ ਉਸਨੂੰ ਸਾਧ ਸੰਗਤ ਪ੍ਰਾਪਤ ਹੁੰਦੀ ਹੈ, ਬਟ ਭਾਗੀ ਹਰ ਸੰਗਤ ਪਾਵੈ। ਭਾਗਹੀਣ ਪ੍ਰਮ ਝੋਟਾਂ ਖਾਵੈ, ਬਿਨ ਭਾਗਾਂ ਸਤਸੰਗ ਨਾ ਲੱਭੈ, ਬਿਨ ਸੰਗਤ ਮਹਿਲ ਭਰੀਜੇ ਜੀਓ। ਸਤਿਗੁਰੂ ਕਿਰਪਾ ਕਰਨ, ਸਮੂਹ ਸਾਧ ਸੰਗਤ ਦੀ ਹਾਜ਼ਰੀ ਦਾ ਪ੍ਰਵਾਨ ਕਰਨ, ਭੁੱਲ ਚੁੱਕ ਦੀ ਖਿਮਾ ਗੁਰਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ, ਗੁਰੂ ਪਿਆਰੀ ਸਾਧ ਸੰਗਤ, ਗੁਰੂਆਂ ਦੀ ਬਖਸ਼ੀ ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਮੂਹ ਸਾਧ ਸੰਗਤ, ਵੱਡੇ ਹੀ ਵੱਡਿਆਂ ਭਾਗਾਂ ਵਾਲੇ ਹੋ, ਜੋ ਅੰਮ੍ਰਿਤ ਵੇਲੇ ਦੇ ਅੱਜ ਹਫ਼ਤਾਵਾਰੀ ਦੀਵਾਨਾਂ ਦੀਆਂ ਹਾਜ਼ਰੀਆਂ ਭਰ ਰਹੇ ਸੀ। ਧੰਨ ਧੰਨ ਸਾਹਿਬ, ਗੁਰੂ ਅਮਰਦਾਸ ਜੀ ਮਹਾਰਾਜ ਦਾ ਜਨਮ ਦਿਨ ਮਨਾ ਰਹੇ ਸੀ। ਗਿਆਨੀ ਸਾਹਿਬਾਨਾਂ ਨੇ ਕੀਰਤਨ ਦੇ ਦੀਵਾਨ ਸਜਾਏ, ਕਥਾ ਵਿਚਾਰ ਅਤੇ ਗੁਰੂ ਮਹਾਰਾਜ ਜੀ ਦੇ ਪਵਿੱਤਰ ਹੁਕਮਨਾਮੇ ਆਪ ਜੀ ਨੇ ਸਰਵਣ ਕੀਤੇ ਹਨ। ਗੁਰੂ ਮਹਾਰਾਜ ਜੀ ਮਿਹਰ ਕਰਨ, ਇਸ ਸਮੁੱਚੀ ਗੁਰਬਾਣੀ ਦਾ ਫਲ ਸਾਨੂੰ ਬਖਸ਼ਣ, ਸਾਡੇ ਹਿਰਦਿਆਂ ਵਿੱਚ ਗੁਰਬਾਣੀ ਵਸਾਉਣ। ਆਪ ਸਮੂਹ ਸਾਧ ਸੰਗਤ ਨੂੰ ਧੰਨ ਧੰਨ। ਗੁਰੂ ਅਮਰਦਾਸ ਜੀ ਮਹਾਰਾਜ ਜੀ ਦੇ ਜਨਮ ਦਿਨ ਦੀ ਲੱਖ ਲੱਖ ਵਧਾਈਆਂ ਦਿੱਤੀਆਂ ਜਾਂਦੀਆਂ ਹਨ। ਗੁਰੂ ਮਹਾਰਾਜ ਜੀ ਮਿਹਰ ਕਰਨ, ਆਪਣੀਆਂ ਸੰਗਤਾਂ 'ਤੇ ਮਿਹਰਾਂ ਭਰਿਆ ਹੱਥ ਰੱਖਣ ਅਤੇ ਇਸੇ ਤਰ੍ਹਾਂ ਗੁਰੂ ਘਰ ਦੀਆਂ ਹਾਜ਼ਰੀਆਂ ਅਤੇ ਦਿਨ ਸਾਰੇ ਮਨਾਉਣ ਦੇ ਬਲ ਅਤੇ ਉੱਦਮ ਬਖਸ਼ਣ। ਆਪ ਜੀ ਨੇ ਬੇਅੰਤ ਸੇਵਾਵਾਂ ਕੀਤੀਆਂ ਹਨ। ਗੁਰੂ ਮਹਾਰਾਜ ਜੀ ਆਪ ਜੀ ਦੇ ਨਾਮ ਜਾਣੀ ਜਾਣ ਹਨ। ਗੁਰੂ ਮਹਾਰਾਜ ਜੀ ਮਿਹਰ ਕਰਨ, ਆਪ ਜੀ ਨੂੰ ਚੜ੍ਹਦੀਆਂ ਕਲਾ ਬਖਸ਼ਣ। ਅੱਜ ਦੇ ਪਵਿੱਤਰ ਲੰਗਰਾਂ ਅਤੇ ਦੇਗਾਂ ਦੀ ਸੇਵਾ ਸਹਿਮੀ ਪਰਿਵਾਰ ਵੱਲੋਂ ਗੁਰੂ ਮਹਾਰਾਜ ਜੀ ਦਾ ਸ਼ੁਕਰਾਨਾ ਕਰਦੇ ਹੋਏ ਕਰਾਈਆਂ ਗਈਆਂ ਹਨ। ਸਰਦਾਰ ਸ਼ਾਮ ਸਿੰਘ ਜੀ ਸਹਿਮੀ, ਜਿਨ੍ਹਾਂ ਨੂੰ ਗੁਰੂ ਮਹਾਰਾਜ ਜੀ ਨੇ ਸਰਦਾਰ ਸ਼ਾਮ ਸਿੰਘ ਜੀ ਸਹਿਮੀ ਅਤੇ ਮਾਤਾ ਬਲਬੀਰ ਕੌਰ ਸਹਿਮੀ ਜੀ ਨੂੰ ਗੁਰੂ ਮਹਾਰਾਜ ਜੀ ਨੇ ਪੋਤਰੇ ਦੀ ਦਾਤ, ਸਰਦਾਰ ਨਿਰਮਲ ਸਿੰਘ ਸਹਿਮੀ ਅਤੇ ਬੀਬੀ ਕੁਲਵਿੰਦਰ ਕੌਰ ਸਹਿਮੀ ਨੂੰ ਸਪੁੱਤਰ ਦੀ ਦਾਤ, ਸਰਦਾਰਨੀ ਅਤੇ ਸਰਦਾਰ ਰਣਜੀਤ ਸਿੰਘ ਚਾਨਾ ਨੂੰ ਗੁਰੂ ਮਹਾਰਾਜ ਜੀ ਨੇ ਦੋਤਰੇ ਦੀ ਦਾਤ ਬਖਸ਼ੀ ਹੈ। ਪਰਿਵਾਰ ਨੇ ਭੁਜੰਗੀ ਦਾ ਨਾਮ ਕੁਲਨੀਰ ਸਿੰਘ ਸਹਿਮੀ ਰੱਖਿਆ ਹੈ। ਗੁਰੂ ਮਹਾਰਾਜ ਜੀ ਮਿਹਰ ਕਰਨ, ਬੱਚੇ 'ਤੇ ਮਿਹਰ ਭਰਿਆ ਹੱਥ ਰੱਖਣ। ਬੱਚੇ ਦੇ ਨਾਂ ਦੀ ਪ੍ਰਵਾਨਗੀ ਜਕਾਰੇ ਦੁਆਰਾ ਲਈ ਜਾਏਗੀ। ਬੋਲੇ ਸੋ ਨਿਹਾਲ। ਸਤ ਸੰਗਤ ਜੀ, ਇਹਨਾਂ ਦੇ ਨਿਰਮਲ ਸਿੰਘ ਹੋਣਾ ਦੇ ਅਤੇ ਬੀਬੀ ਕੁਲਵਿੰਦਰ ਕੌਰ ਦੇ ਆਨੰਦ ਕਾਰਜ ਤੋਂ ਬਾਅਦ ਗੁਰੂ ਮਹਾਰਾਜ ਜੀ ਨੇ 24 ਸਾਲ ਬਾਅਦ ਇਹਨਾਂ ਨੂੰ ਬੱਚੇ ਦੀ ਦਾਤ ਬਖਸ਼ੀ ਹੈ। ਗੁਰੂ ਮਹਾਰਾਜ ਜੀ ਦੇ ਘਰ ਦੇ ਵਿੱਚ ਕੋਈ ਘਾਟਾ ਨਹੀਂ, ਦੇਰ ਹੈ ਹਨੇਰ ਨਹੀਂ, ਸਾਡਾ ਯਕੀਨ ਹੋਣਾ ਚਾਹੀਦਾ ਹੈ, ਸਾਡਾ ਵਿਸ਼ਵਾਸ ਹੋਣਾ ਚਾਹੀਦਾ ਹੈ। ਗੁਰੂ ਮਹਾਰਾਜ ਜੀ ਸਾਡੀਆਂ ਹਮੇਸ਼ਾ ਹੀ ਝੋਲੀਆਂ ਭਰਦੇ ਹਨ। ਅਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ, ਗੁਰੂ ਮਹਾਰਾਜ ਜੀ ਮਿਹਰ ਕਰਨ, ਸਹਿਮੀ ਪਰਿਵਾਰ 'ਤੇ ਮਿਹਰ ਭਰਿਆ ਹੱਥ ਰੱਖਣ। ਬੱਚੇ ਨੂੰ ਲੰਬੀ ਉਮਰ, ਉੱਚ ਵਿੱਦਿਆ ਦੀ ਦਾਤ, ਦੇਸ਼ ਕੌਮ ਮਾਤਾ ਪਿਤਾ ਦਾ ਆਗਿਆਕਾਰੀ ਸਪੂਤ, ਹੋਣਹਾਰ ਬੱਚਾ ਹੋਣ ਦਾ ਮਾਣ ਬਖਸ਼ਣ। ਇਹਨਾਂ ਦੇ ਭਾਈ ਸਾਹਿਬ ਸਰਦਾਰ ਜਸਪਾਲ ਸਿੰਘ ਜੀ ਖਾਲਸਾ ਇੱਥੇ ਗੁਰੂ ਘਰ ਦੀ ਕਾਫੀ ਸੇਵਾ ਕਰਦੇ ਹਨ। ਜਦੋਂ ਵੀ ਕਦੀ ਉਹ ਕੋਈ ਲੋਗੋ ਬਣਾਉਣੇ ਹੁੰਦੇ ਹਨ, ਹੋਰ ਵੀ ਉਹ ਕਾਫੀ ਸੇਵਾ ਕਰਦੇ ਹਨ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਗੁਰੂ ਮਹਾਰਾਜ ਜੀ ਮਿਹਰ ਕਰਨ, ਲਖਵੀਰ ਸਿੰਘ ਖਾਲਸਾ ਜੋ ਇਸ ਗੁਰੂ ਘਰ ਦੀ ਕਾਫੀ ਸੇਵਾ ਕਰਦੇ ਹਨ, ਗੁਰੂ ਘਰ ਦੇ ਜੋ ਲੋਗੋ ਹੁੰਦੇ ਹਨ ਉਹ ਬਣਾਉਂਦੇ ਹਨ, ਹੋਰ ਵੀ
ਬੇਅੰਤ ਸੇਵਾਵਾਂ ਕਰਦੇ ਹਨ। ਗੁਰੂ ਮਹਾਰਾਜ ਜੀ ਉਹਨਾਂ 'ਤੇ ਮਿਹਰ ਭਰੇ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ, ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਕਰਦੇ ਰਹਿਣ। ਹੁਣ ਚੰਗੀ ਕੁਲਨੀਰ ਸਿੰਘ ਸੈਂਬੀ ਨੂੰ ਸਿਰੋਂ ਪਾਉ ਦਿੱਤਾ ਜਾਏਗਾ। ਸੋ ਪਰਿਵਾਰ ਪਾਸ ਬੇਨਤੀ ਹੈ ਕਿ ਬੱਚੇ ਨੂੰ ਲੈ ਕੇ ਆਪ ਜੀ ਅੱਗੇ ਆ ਜਾਓ। ਇਹ ਸੇਵਾ ਕਰਨਗੇ ਭੈਣ ਜੀ ਅਮਰ ਕੌਰ ਪਨੇਸਰ। ਸੋ ਉਹਨਾਂ ਪਾਸ ਬੇਨਤੀ ਹੈ ਕਿ ਇਹ ਸਿਰੋਂ ਪਾਉ ਦੇਣ ਦੀ ਕਿਰਪਾਲਤਾ ਕਰਨ। ਬੋਲੇ ਸੋ ਨਿਹਾਲ ਸੈਂਬੀ ਪਰਿਵਾਰ ਵੱਲੋਂ ਆਪ ਸਮੂਹ ਸਾਧ ਸੰਗਤ ਨੂੰ ਦਰਬਾਰ ਵਿੱਚ ਜੀ ਆਇਆਂ ਆਖਿਆ ਜਾਂਦਾ ਹੈ ਅਤੇ ਆਪ ਜੀ ਦਾ ਬਹੁਤ ਬਹੁਤ ਧੰਨਵਾਦ ਹੈ ਜਿਨ੍ਹਾਂ ਨੇ ਕਿ ਉਹਨਾਂ ਦੇ ਸੱਦੇ ਪੱਤਰ ਦੇ ਉੱਤੇ ਉਹਨਾਂ ਦੀਆਂ ਖੁਸ਼ੀਆਂ ਵਿੱਚ ਵਾਧਾ ਕੀਤਾ ਹੈ। ਸੈਂਬੀ ਪਰਿਵਾਰ ਵੱਲੋਂ ਗੁਰੂ ਮਹਾਰਾਜ ਜੀ ਦਾ ਲੱਖ ਲੱਖ ਸ਼ੁਕਰਾਨ ਕੀਤਾ ਜਾਂਦਾ ਹੈ ਜਿਨ੍ਹਾਂ 'ਤੇ ਗੁਰੂ ਮਹਾਰਾਜ ਜੀ ਨੇ ਮਿਹਰ ਕੀਤੀ, ਸਪੁੱਤਰ ਦੀ ਦਾਤ ਬਖਸ਼ੀ। ਅੱਜ ਜਤਿੰਦਰ ਸਿੰਘ ਜੀ ਬੇਦੀ, ਸਰਦਾਰਨੀ ਅਤੇ ਸਰਦਾਰ ਜਤਿੰਦਰ ਸਿੰਘ ਜੀ ਬੇਦੀ, ਜੋ ਕਿ ਇੰਡੀਆ ਵਿੱਚ ਗੁਰੂ ਅਮਰਦਾਸ ਜੀ ਮਹਾਰਾਜ ਜੀ ਦਾ ਜਨਮਦਿਨ ਬੜੀ ਧੂਮਧਾਮ ਨਾਲ ਮਨਾਉਂਦੇ ਸਨ, ਉਹ ਇੱਥੇ ਆਏ ਹੋਏ ਹਨ। ਉਹਨਾਂ ਨੇ ਅੱਜ ਇਸ ਗੁਰੂ ਮਹਾਰਾਜ ਜੀ ਦੇ ਜਨਮਦਿਨ ਨੂੰ ਮੁੱਖ ਰੱਖਦੇ ਹੋਏ ਉਹਨਾਂ ਨੇ ਦੇਗਾਂ ਦੀ ਸੇਵਾ ਕਰਾਈ ਹੈ ਅਤੇ ਅਰਦਾਸ ਬੇਨਤੀ ਕਰਾਈ ਹੈ। ਗੁਰੂ ਮਹਾਰਾਜ ਜੀ ਮਿਹਰ ਕਰਨ, ਉਹਨਾਂ 'ਤੇ ਮਿਹਰਾਂ ਭਰਿਆ ਹੱਥ ਰੱਖਣ, ਚੜ੍ਹਦੀਆਂ ਕਲਾ ਬਖਸ਼ਣ। ਉਹਨਾਂ ਦੀ ਧਰਨ ਸੁਪਤਨੀ ਜੋ ਕਿ ਗੁਰੂ ਅਮਰਦਾਸ ਜੀ ਮਹਾਰਾਜ ਜੀ ਦੀ ਕੁੱਲ ਵਿੱਚੋਂ ਹਨ, ਧੰਨ ਤਾਂ ਯੋਗ ਇਹ ਪਰਿਵਾਰ ਹੈ। ਸੋ ਅਸੀਂ ਉਹਨਾਂ ਨੂੰ ਲੱਖ ਲੱਖ ਵਧਾਈਆਂ ਦਿੰਦੇ ਹਾਂ ਅਤੇ ਕਦੇ ਉਹ ਜੇ ਸਰਦਾਰ ਜੀ ਇੱਥੇ, ਜਤਿੰਦਰਪਾਲ ਸਿੰਘ ਜੀ ਜੇ ਇੱਥੇ ਹਾਜ਼ਰ ਹੋਣ ਤਾਂ ਉਹਨਾਂ ਨੂੰ ਗੁਰੂ ਦਰਬਾਰ ਵੱਲੋਂ ਆਸ਼ੀਰਵਾਦ ਦਿੱਤਾ ਜਾਏਗਾ। ਉਹਨਾਂ ਨੂੰ ਇਹ ਸਿਰੋਂ ਪਾਉ ਦੇਣ ਦੀ ਸੇਵਾ ਕਰਨਗੇ ਸਰਦਾਰ ਮਨਜੀਤ ਸਿੰਘ ਜੀ ਹੀਰਾ। ਬੋਲੇ ਸੋ ਨਿਹਾਲ ਇਹਨਾਂ ਦੀ ਧਰਮ ਸਪਤਨੀ ਦਾ ਨਾਮ ਬੀਬੀ ਦੁਪਿੰਦਰ ਕੌਰ ਬੇਦੀ ਹੈ। ਉਹ ਗੁਰੂ ਮਹਾਰਾਜ ਜੀ ਅਮਰਦਾਸ ਜੀ ਦੀ ਕੁੱਲ ਚੋਂ ਹਨ, ਧੰਨ ਤਾਂ ਯੋਗ ਇਹ ਪਰਿਵਾਰ ਹੈ। ਇੱਦਾਂ ਦੇ ਪਰਿਵਾਰਾਂ 'ਤੇ ਗੁਰੂ ਮਹਾਰਾਜ ਜੀ ਦੀ ਅਪਾਰ ਬਖਸ਼ਿਸ਼ ਹੁੰਦੀ ਹੈ। ਸੋ ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਗੁਰਦੁਆਰਾ ਸਾਹਿਬ ਵਿੱਚ ਜੋ ਵੀ ਬੋਰਹੋਲ ਦੀ ਸੇਵਾ ਸਰਦਾਰ ਸੁਰਿੰਦਰ ਸਿੰਘ ਜੀ ਬਿਰਦੀ ਅਤੇ ਉਹਨਾਂ ਦੇ ਪਰਿਵਾਰ ਵੱਲੋਂ ਸ਼ੁਰੂ ਕਰਾਈ ਗਈ ਸੀ, ਜੋ ਗੁਰੂ ਮਹਾਰਾਜ ਜੀ ਦੀ ਕਿਰਪਾ ਦੇ ਨਾਲ ਸੰਪੂਰਨ ਹੋਈ ਹੈ, ਸੋ ਉਹਨਾਂ ਪਰਿਵਾਰਾਂ ਦਾ ਬਹੁਤ ਬਹੁਤ ਧੰਨਵਾਦ ਹੈ ਬਿਰਦੀ ਪਰਿਵਾਰ ਦਾ ਜਿਨ੍ਹਾਂ ਨੇ ਕਿ ਇਹ ਸੇਵਾ ਕੀਤੀ ਹੈ। ਹੁਣ ਦੇਗ ਵਰਤਾਉਣ ਵਾਲੇ ਸੇਵਾਦਾਰਾਂ ਪਾਸ ਬੇਨਤੀ ਹੈ ਕਿ ਦੇਗ ਵਰਤਾਉਣ ਦੀ ਕਿਰਪਾਲਤਾ ਕਰੋ। ਸੈਂਬੀ ਪਰਿਵਾਰ ਵੱਲੋਂ ਆਪ ਸਮੂਹ ਸੰਗਤਾਂ ਪਾਸ ਬੇਨਤੀ ਹੈ ਕਿ ਗੁਰੂ ਕੇ ਲੰਗਰ ਆਪ ਜੀ ਵਾਸਤੇ ਰੱਖੇ ਗਏ ਹਨ, ਆਪ ਜੀ ਨੇ ਛੱਕ ਕੇ ਜਾਣ ਦੀ ਕਿਰਪਾਲਤਾ ਕਰਨੀ। ਸੈਂਬੀ ਪਰਿਵਾਰ ਆਪ ਜੀ ਦੇ ਬਹੁਤ ਬਹੁਤ ਧੰਨਵਾਦੀ ਹੋਣਗੇ। ਸਤਸੰਗਤ ਜੀ, 4 ਜੂਨ ਨੂੰ ਇਸ ਗੁਰਦੁਆਰਾ ਸਾਹਿਬ ਨੂੰ 50 ਸਾਲ ਹੋ ਜਾਣੇ ਹਨ, ਸੋ ਉਹ ਗੋਲਡਨ ਜੁਬਲੀ ਮਨਾਉਣੀ ਹੈ। ਸੋ ਆਪ ਸਮੂਹ ਸੰਗਤਾਂ ਨੇ ਦਰਸ਼ਨ ਦੇਣੇ, ਉਸ ਦਿਨ ਸਵੇਰ ਦੇ ਪ੍ਰੋਗਰਾਮ ਇੱਥੇ ਹੋਣਗੇ।
हाँ जी उदन जो भी एंट्रेंस की ड्यूटी बन रही है वो ओपनिंग भी होएगी। ये प्रोग्राम 4 तरीक न शाम को 4 जून को शाम को रखे जाएंगे। सो आप समूह सतसंगत ने दर्शन देने हैं। कल सोमवार 16 तरीक न पूर्णमासी का दिहाड़ा है। कल शामा दे दीवान 7 बजे तो 8 बजे तक सजन गए। आप समूह सतसंगत उत्थे दर्शन देने। आप जी ने कोई भी सेवावान करवाया हो आप जी प्रबंधकों मिल सकते हैं। आप जी ने कोई देगों की सेवा करवानी होवे, लंगरां की सेवा करवानी होवे तो आप प्रबंधकों अपना नाम दे सकते हैं। अगले ऐतवार 22 तरीक न अमृत वेले के दीवान 7 बजे तो 8:30 बजे तक सजन गए। जिन्हों के लंगरां की सेवा माता अमृत कौर सहमबी, सरदार रजिंदर सिंह जी सहमबी और बीबी तजिंदर कौर जी सहमबी उन्होंने परिवार वालों कराई जाएगी। सो आप समूह साध संगत पास बेनती है कि आप जी ने दर्शन देने की कृपालता करनी। अगले सनिचरवार के शामा के दीवान 6:30 तो 8:30 बजे तक सजन गए। सो आप समूह साध संगत उस भी दर्शन देने। दास एक बार फिर समूह ज्ञानी सेवाना का बहुत बहुत धन्यवाद करता है जो कि हमेशा ही सानू गुरबाणी कीर्तन के नाल जोड़ते हैं। समूह सेवादारां दा बहुत बहुत धन्यवाद किया जाता है। सहमबी परिवार को एक दफा फिर आप जी वालों लख लख वधाइया दित्तियां जांदियां हन। सो दस इन्हां ही पासों खेवा मंगदा है कोई गलती भुल चुक हो गई होवे तो माफ़ करना। फतेह बुलाओ जी, वाहेगुरू जी का खालसा वाहेगुरू जी की फतेह।